सन्मान जो गुरु प्यारे हो, गुरु सवारे हो, गुरु फतेह दी सांझ करिए जी। वाहगुरु जी का खालसा, वाहगुरु जी की फतेह। सिख मिशनरी कॉलेज वालों SMC गुरमुख क्लास US विच आप सारयां नूं जी आया, सारयां दा स्वागत है। हर शुक्रवार असीं भगत बाणी विचों कुछ औखे शब्द जिन्हां दी चोण कीती गई है उहदे विचार आप जी नाल सांझे करदे हां। भगत कबीर जी के शब्दों तो बाद भगत नामदेव जी के आसा राग के शब्दों की विचार चल रही है। अज का शब्द आप जी की स्क्रीन पर डिस्प्ले है। साप कुंज छोड़ा पिख नहीं छाड़ा, उदक माहे जैसे बग ध्यान मांडे, काहे को कीजे ध्यान जपन्ना, जब ते शुद्ध नाही मन अपना। यह रहाओ की पंक्ति है। शब्द विचार कर रहे हैं वीर कुलवंत सिंह जी जम्मू तो। बेनती कर रहा हाँ वीर कुलवंत सिंह जी अज दी शब्द विचार आरंभ करन। साब कुछ छोड़ा बिख नहीं छाड़ा। वाहगुरु जी का खालसा, वाहगुरु जी की फतेह। ओंकार सतनाम करता पुरख निर्भउ निर्वैर अकाल मूरत अजूनी सैपं गुर प्रसाद। मैं मूर्ख की केतक बात है, कूट पराधि तरिया रे, गुरु नानक जिन सुनया पेखिया से फिर गर्भास न परया रे। ज्यों बुलावें त्यों बोलें स्वामी, कुदरत कवन हमारी। साध संग नानक जस गायो, जो प्रभ के अत प्यारे। सतनाम श्री वाहे गुरु साहिब जी। आसा सांप कुंच छोड़े बिख नहीं छाड़े, उदक माहे जैसे बग ध्यान मांडे। सांप कुंच छोड़े बिख नहीं छाड़े, उदक माहे जैसे बग ध्यान मांडे। काहे को कीजे ध्यान जपन्ना, जब ते शुद्ध नहीं मन अपना। रहाओ सिंह च भोजन जो नर जाने, ऐसे ही ठग दो बखाने। नामे के स्वामी लाहे ले झगरा, राम रसायन पियो रे दगरा। नामे के स्वामी लाहे ले झगरा, राम रसायन पियो रे दगरा। परम सम्मान योग गुरु प्यारियो, गुरमुख क्लास विच हाजरी भर रहे गुरु प्यार विच जुड़ बैठे सत्संगी जनों, आप धनता योग हो जो जीवन दे रुझेव्या जो कोई समा मिल बैठ के गुरबाणी पढ़ना सुनना विचार करके अपने जीवन विच कुछ बदलाव ले आना, इस मनोरथ नूं पूरा करन लई इस क्लास विच गुरमत दीआं विचारां, चाहे वह शब्द विचार राही होण, चाहे वह किसी गुरमत व्याख्यान या इतिहास राही होण, असीं यतन करदे हाँ कि बबाणियां कहानियां सतगुरां दे पावन उपदेश सरवण करके अपने जीवन नूं गुरमत सांचे विच ढालण दा यतन कर सकीए। अज दा इह पावन मुख वाक जिसका पाठ उच्चारण असीं सरवण कीता है अते स्क्रीन ते भी आप जी वेख रहे हो, आसा राग विच ये शब्द भगत नामदेव जी
का उच्चारण किया होया है। ये शब्द गुरु ग्रंथ साहब जी के अंग 485 से सुभायमान है। शब्द का केंद्रीय भाव जां ये कह लिए कि अज का जो टॉपिक है ये रहाओ दे बंद विच भगत नामदेव जी बयान करते हैं, काहे को की जय ध्यान जपन्ना जब ते शुद्ध नहीं मन अपना। लफजी अर्थ ने काहे को कादे वास्ते की जय कीता जाए। ध्यान एक वचन पुलिंग है, ध्यान का अर्थ ध्यान लाना, जपन्ना जाप करना, जब ते शुद्ध, शुद्ध विशेषण है मन का भाव साफ सुथरा, एक वचन है जब ते शुद्ध नहीं मन, मन भी एक वचन पुलिंग है, इसका विशेषण है शुद्ध, ये भी औंकड़ सहित है, ते मन भी औंकड़ सहित है, एक वचन पुलिंग भाव एक मन की गल भगत नामदेव जी कर रहे हैं कि हे मनुख जे अपना मन शुद्ध नहीं होया, मन साफ नहीं होया, मन विच ही खोट रह गया, फिर साडा ध्यान लाया, साडा लिब लाउणा, साडा ध्यान विच जुड़ना, जां साडा समाधियां लाउणा, जां धर्म दे नां ते कोई जाप आदिक करना, इस जाप दा की लाभ है, काहे को की जाए, ध्यान जपन्ना काहदे वास्ते, ये फिर ध्यान लाया जाए जां कोई शब्द दा जाप जपिया जाए जदों तक मन शुद्ध नहीं हुंदा। भाव कि असल विच ध्यान लाउणा तां ही मुबारक है जे मन साफ है, जे सिर्फ बाहरों शरीर करके ही धर्म निभाया जांदा है, जे शरीर करके ही नाम जपिया जांदा है, मन विच कुछ होर चल रहा हुंदा है, तां ऐसे ध्यान लाउण नूं, ऐसे नाम जपण नूं, ऐसे किसी शब्द के जाप नूं भगत नामदेव जी अज दे शब्द विच सानूं एक सवालिया मार्क कर रहे हैं, एक सवाल कर रहे हैं कि उस ध्यान लाउण दा की फायदा है। जदों भी असीं धार्मिक जगत विच वेखदे हाँ, भगती दा मार्ग, अध्यात्मक मार्ग, रूहानी मार्ग, इस दे दो पहलू असीं विचारदे हाँ। एक जो सामने साडा शरीर वेखदा है, साडे शरीर राहीं जो वरतदा है, एक वो जीवन है जो असीं शरीर राहीं अपने कर्मां राहीं अपने ज्ञान इंद्रियां अपने कर्म इंद्रियां राहीं निभाउंदे हाँ। दूजा है मन करके, जे शरीर करके तो कोई धर्म दे काम करदा है पर मन करके नहीं है, मन विच कोई असर नहीं है, तो फिर ऐसे कर्मां नूं ऐसे धर्म दे कीते कम्मां नूं गुरमत विच प्रवान नहीं किया गया, सगों ऐसे कर्मां धर्मां नूं पाखंड करके ही आखिया कि कर्म धर्म पाखंड जोधीस हैं तिन जम जागाती लूट है। ये ऐसे धर्म कर्म जिहड़े धर्म दे नाते भगती दे नाते कीते जांदे ने उन्हां दा लाभ ही की है जे असल विच मन कुछ होर सोच रहा होवे, मन कुछ होर बुनतियां बुन रहा होवे, तां फिर साडा ध्यान लाया, साडा कोई जाप जपिया, साडा कोई पाठ कीता, साडा कोई धर्म कर्म कीता परवान ही नहीं हुंदा। लेकिन असीं जदों धर्म दी दुनिया विच विचरदे हाँ, धर्म दे नां ते कितने कर्म कीते जांदे ने उन्हां दा कोई अंत ही नहीं, इतने धर्म दे नां ते वख वख धर्मां ने धर्म दे नां ते बहुत सारे कर्म दसे ने जिन्हां दे करन नाल परमात्मा खुश हुंदा है। असल विच जदों असीं गुरमत ज्ञान वल जुड़दे हाँ तां गुरु साहिब जी ने धन गुरु नानक पातशाह जी जो सिख धर्म दे बानी सतगुरु सन उन्होंने तो अपने जप बाणी दे अंदर श्री गुरु ग्रंथ साहिब जी दे आरंभ विच ही इस गल का उल्लेख कर दिता सी कि मनुख अगर शरीर करके भुखा रहिंदा है तो मन की भुख नहीं उतरती, मनुख अगर शरीर करके कोई तीर्थ इशनान करता है अपने शरीर की सुचमता रखता है तो उसका मन सुचा नहीं हो सकता, मन साफ नहीं हो सकता। जे कोई मनुख शरीर राही गल्लां तां बहुत ज्ञान ध्यान दियां करदा है
पर उहदे मन विच अग्ञानता ही भरी होई होवे तां उस दा वी उह ज्ञान ध्यान करना कहना सिर्फ कथनी तां हो सकदा है पर उहदे जीवन की जांच नहीं हो सकती। अगर कोई मनुख दुनिया के पदार्थ शरीर नाल कट्ठे कर भी लैंदा है बहुत ज्ञानवान हो जाता है बहुत धनवान हो जाता है पर मन फिर भी विषय विकारां विच ही गलतान रहे तां ऐसे मनुख नूं भी सतगुरु नानक पातशाह जी ने प्रवान नहीं किया। उन्होंने ये वचन कर दिते सन कि चुप रहन नाल चुप नहीं रहा जा सकता सुचम रखन नाल सुचमता नहीं हो सकती मन करके चुप है चुप ना हो गई जे लाए रहा लिवतार सिर बारों बारों भुखे रहन नाल शरीर नूं भुखा रखन नाल वर्त रखन नाल अगर कोई कहे कि मैं बड़ा त्यागी हाँ मैं अन्न नहीं खादा तो सतगुरु नानक देव जी कहते हैं भुखे हाँ भुख ना उतरी जे बन्ना पुरियां भार पर जदों दुनियावी जीवन च वेखदे हाँ तो दुनिया के भार भी इकट्ठा कर लवे तो भी उहदी मन की भुख कदी नहीं मिटदी बारों बारों शरीर नूं भावें एक दो दिन कुछ वर्त वाला दिन वर्त रख के अपने आप नूं दिखा दे कि मैं रब नूं बड़ा प्यारा हो गया रब मेरे ते बहुत खुश होवेगा परमात्मा ऐसे पखंड नूं भी परवाह नहीं करता। जे कोई मनुख आखे कि मैं बड़िया मौन धारण करके बड़े चुप धारण करके मौनी साध बन जावां किसी नाल गलबात ही ना करां तो सतगुरु जी कहिंदे ने चुप है चुप ना हो गई जे लाए रहा लिवतार भुखियां भुख ना उतरी जे बन्ना पुरियां पार जे मनुख कोई बहुत ज्ञानवान होवे स्याणा बन जाए हजारां ही स्याणप दीआं गल्लां ज्ञान ध्यान उहदे कोल होवे बड़ा विद्वान गुणी ग्यानी बन जाए सहस स्याणपां लख होए तां इक ना चलै नाल पर मनुख ते साथ निभण वाली तां उही ज्ञान है उही चुप है उही धर्म है जो उसने मन करके अपनाया है। जे मन विच ही खोट है काहे को की जै ध्यान जपन्ना जब ते शुद्ध नहीं मन अपना जे मन ही शुद्ध नहीं हो रहा मन विच ही मैल टिकी होई है तां बारों बारों ये धर्म कर्म करन नाल की होवेगा की मनुख सच सचमुच सच नूं प्रणाया जाएगा की मनुख सचमुच रब नूं प्यारा लगन लग पवेगा कि इंज कर्म कांड करन नाल ये कर्म कीतिआं वाहिगुरु उस मनुख ते प्रसन्न हो जांदे ने कदा चित नहीं। गुरु साहब जी का वचन है किव सचियारा होई है फिर सवाल करदे ने किव सचियारा होई है किव कूड़ा टुट्टा है पाल उहदा उत्तर भी नाल ही दे दिंदे ने कि असल विच तां मन दा कर्म है हुकम रजाई चलना नानक लिखिया नाल रब दी रजा नूं रब दे भाणे नूं रब दी हर हुकम नूं मन के अपने जीवन में ढाल लैण नाल ही परमात्मा की प्रसन्नता परमात्मा का प्यार मनुख नूं हासिल हुंदा है। बाहरों किते शरीर करके किते धर्म कर्म उदों फेल हो जांदे ने जदों तक मन करके उन्हां कर्मां विच मनुख जुड़िया नहीं हुंदा। सतगुरु गुरु अर्जन पातशाह जी ने इस गल नूं बड़े सुंदर ढंग नाल एक शब्द विच बयान कीता है श्री राग विच। उह कहिंदे ने कि जदों मैं दुनिया वल वेखदा दुनिया दे लोक बड़े कर्म करदे ने बड़े ही धर्म के नाते कर्म करते हैं पर मैं कई बार यह समझ नहीं आती कि परमात्मा इन कर्मों में किहड़ा काम क्योंकि जो मनुख अपने दुनियावी जीवन में भी असं झाती मारते हाँ कि सानू कोई काम करना हो दुनिया वाल वेखते हैं फलाने बंदे ने वह काम किया फलाने ने वह किया फिर देखते हैं ये कि सब तो वधिया हो भी उही काम करा इवें धर्म की दुनिया में भी भगती मार्ग में भी अध्यात्मक जीवन में भी मनुख धर्म के कर्मों करद्या वेखदा है कि वक् वक् धर्मां दे लोग वक् वक् धर्मां नूं मनण वाले लोग अनेक तरह के कर्म करते हैं पर सतगुरु अर्जुन पातशाह जी कहते हैं मैं समझ नहीं आती कि वाहिगुरु नूं कहड़ी चीज़ पसंद होगी इन्ह सारे कर्मों चो कोई ऐसा कर्म भी है जो रब नूं पसंद होवे तां उन्हां कर्मों का जिक्र करद्या सतगुरु जी कहते हैं मैं वेखदा हाँ कि यह सवाल मेरा हल नहीं हो रहा जानो ना ही भावै कवन बाता रब नूं कहड़ी गल चंगी लगती है इन्हां विचों मन खोज मार्ग ते मैं अपने मन नूं आखदा हे मना खोज तो सही जरा सोच तो सही कुछ ध्यान तो ला कुछ समझ तो सही कि रब नूं कहड़ी गल पसंद है जिस नाल उह खुश होवे ते साढ़े जीवन का लक्ष्य जो परमात्मा नाल मेल है परमात्मा नाल सांझ है परमात्मा नाल एकमिकता है
ਉਹਦੇ ਹੁਕਮ ਰਜ਼ਾਈ ਭਾਣੇ ਦੀ ਗੱਲ ਹੈ, ਇਹ ਸਾਡੀ ਸਮਝ ਵਿੱਚ ਆ ਜਾਏ ਅਤੇ ਜੀਵਨ ਉਸ ਪਰਮਾਤਮਾ ਦੇ ਗੁਣਾਂ ਨੂੰ ਪ੍ਰਣਾਇਆ ਜਾਏ, ਕਿਉਂਕਿ ਅਸਲ ਵਿੱਚ ਤਾਂ ਭਗਤੀ ਹੈ, ਗੁਣਾਂ ਕਰਕੇ ਹੀ ਗੁਰਮਤ ਨੇ ਪ੍ਰਵਾਨ ਕੀਤੀ ਹੈ। ਸਤਿਗੁਰੂ ਜੀ ਦੇ ਬੋਲ ਨੇ ਬਿਨ ਗੁਣ ਕੀਤੇ ਭਗਤ ਨਾ ਹੋਏ। ਤੇ ਉਸ ਭਗਤੀ ਦੇ ਰਾਹ ਤੇ ਤੁਰਦਿਆਂ ਜਦੋਂ ਮੈਂ ਵੇਖਦਾ ਹਾਂ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਹਨ, ਕਈ ਮਨੁੱਖ ਧਿਆਨ ਲਾ ਕੇ ਸਮਾਧੀਆਂ ਲਾ ਕੇ ਬੈਠੇ ਹਨ, ਕਈ ਮਨੁੱਖ ਗਿਆਨ ਧਿਆਨ ਦੀ ਬੜੀ ਚਰਚਾ ਗਿਆਨ ਚਰਚਾ ਕਰਦੇ ਹਨ, ਕਈ ਬੜੀਆਂ ਯੁਕਤੀਆਂ ਤੇ ਉਕਤੀਆਂ ਲਗਾ ਕੇ ਐਸੇ ਢੰਗ ਵੈਸ਼ਨੋ ਸਵਾਦ ਕਰਦੇ ਨੇ, ਕਈ ਜੋਗੀਆਂ ਦੀ ਤਰ੍ਹਾਂ ਸਿੱਧ ਆਸਣ 84 ਲਾ ਕੇ ਬੈਠੇ ਹੋਏ ਨੇ, ਕਈ ਤਪੱਸਿਆ ਸਾਧਦੇ ਨੇ, ਆਪਣੇ ਸਰੀਰ ਨੂੰ ਕਠਿਨ ਤਪ ਵਿੱਚ ਕਦੀ ਅੱਗ ਵਿੱਚ ਕਦੀ ਪਾਣੀ ਵਿੱਚ ਢਾਲ ਕੇ ਸਰੀਰ ਨੂੰ ਕਸ਼ਟ ਦੇ ਕੇ ਤਪ ਸਾਧਦੇ ਹਨ ਕਿ ਪਰਮਾਤਮਾ ਖੁਸ਼ ਹੋ ਜਾਏ। ਕੋਈ ਮੌਨ ਧਾਰਨ ਕਰਕੇ ਬੈਠਾ, ਕੋਈ ਗ੍ਰਹਿਸਥ ਹੀ ਛੱਡ ਬੈਠਾ, ਸੰਨਿਆਸ ਧਾਰਨ ਕਰ ਲਿਆ। ਕੋਈ ਕਹਿੰਦਾ ਕਿ ਪਰਮਾਤਮਾ ਉਦੋਂ ਖੁਸ਼ ਹੁੰਦਾ ਕਿ ਇਹ ਸੰਸਾਰ ਤੋਂ ਉਪਰਾਮ ਹੋ ਕੇ ਜੀਵਿਆ ਜਾਏ, ਇਹ ਸੰਸਾਰ ਹੀ ਜਿਹੜਾ ਦੁੱਖਾਂ ਦਾ ਘਰ ਹੈ, ਇਹਦੇ ਕੋਲੋਂ ਉਦਾਸ ਰਿਹਾ ਜਾਏ। ਕੋਈ ਨੌ ਪ੍ਰਕਾਰ ਦੀ ਵੱਖਰੀ ਵੱਖਰੀ ਭਗਤੀ ਦੇ ਮਾਰਗ ਤੇ ਤੁਰਿਆ ਹੋਇਆ, ਕੋਈ ਪੰਡਿਤ ਆਦਿਕ ਐਸੇ ਵੀ ਨੇ ਜਿਹੜੇ ਧਾਰਮਿਕ ਗ੍ਰੰਥਾਂ ਦੀ ਗਿਆਨ ਚਰਚਾ ਵਿੱਚ ਹੀ ਆਪਣੇ ਆਪ ਨੂੰ ਮਸਰੂਫ ਰੱਖਦੇ ਨੇ, ਤੇ ਗ੍ਰਹਿਸਥੀ ਲੋਕ ਉਹ ਗ੍ਰਹਿਸਥ ਵਿੱਚ ਹੀ ਮਸਤ ਰਹਿੰਦੇ ਨੇ। ਕਿ ਪਰਮਾਤਮਾ ਸਿਰਫ ਗ੍ਰਹਿਸਥ ਵਿੱਚ ਹੀ ਖਚਤ ਰਹਿਣ ਨਾਲ, ਗ੍ਰਹਿਸਥ ਵਿੱਚ ਹੀ ਮਸਤ ਰਹਿਣ ਨਾਲ ਹੀ ਰੱਬ ਖੁਸ਼ ਹੁੰਦਾ? ਤੇ ਸਤਿਗੁਰੂ ਕਹਿੰਦੇ ਨੇ ਕਈ ਐਸੇ ਲੋਕ ਵੀ ਨੇ, ਕੋਈ ਸਿਰਫ ਇੱਕੋ ਸ਼ਬਦ ਮਾਤਰ, ਇੱਕ ਅੱਖਰ ਰਟਣ ਮਾਤਰ, ਜਿਵੇਂ ਇੱਕ ਫਿਰਕਾ ਹੈ ਜੋ ਅਲੱਖ ਨਿਰੰਜਨ ਜਪਦਾ ਹੈ, ਉਹ ਅਲੱਖ ਅਲੱਖ ਹੀ ਕਰਦੇ ਨੇ। ਕਈ ਐਸੇ ਨੇ ਜਿਹੜੇ ਇੱਕੋ ਸ਼ਬਦ ਨਾਲ ਆਪਣੇ ਆਪ ਨੂੰ ਉਸ ਪਰਮਾਤਮਾ ਦੀ ਭਗਤੀ ਤੇ ਤੁਰਦਾ ਵਿਖਾਉਂਦੇ ਨੇ। ਕਈ ਬੜੇ ਵੱਖ ਵੱਖ ਤਰ੍ਹਾਂ ਦੇ ਭੇਖ ਪਹਿਰਾਵੇ ਪਹਿਨ ਕੇ, ਕਈ ਨੰਗੇ ਰਹਿ ਕੇ ਅਵਧੂਤ ਰਹਿ ਕੇ ਉਸ ਪਰਮਾਤਮਾ ਨੂੰ ਖੁਸ਼ ਕਰਨ ਦਾ ਯਤਨ ਕਰਦੇ ਹਨ, ਕਈ ਕੱਪੜਿਆਂ ਦਾ ਤਿਆਗ ਕਰਦੇ ਹਨ, ਕਈ ਰੰਗ ਬਿਰੰਗੇ ਕੱਪੜੇ ਪਹਿਨ ਕੇ ਭਗਤੀ ਦੇ ਰਾਹ ਤੇ ਤੁਰੇ ਹੋਏ ਨੇ, ਕਈ ਬੜੀਆਂ ਕਵਿਤਾਵਾਂ, ਬੜੇ ਸੋਹਣੇ ਸੋਹਣੇ ਗੀਤ ਉਚਾਰ ਕੇ ਉਸ ਪਰਮਾਤਮਾ ਦੀ ਭਗਤੀ ਵਿੱਚ ਮਸਤ ਰਹਿਣ ਦੇ ਯਤਨ ਕਰਦੇ ਹਨ, ਕਈ ਰਾਤਾਂ ਨੂੰ ਜਾਗਰਾਤੇ ਕੱਟਦੇ ਹਨ ਕਿ ਰਾਤ ਜਾਗੀਏ ਤਾਂ ਕਿ ਪਰਮਾਤਮਾ ਖੁਸ਼ ਹੋ ਜਾਂਦਾ, ਕਈ ਤੀਰਥਾਂ ਤੇ ਨਹਾਉਣ ਤੁਰੇ ਹੋਏ ਨੇ, ਕਈ ਵਰਤ ਰੱਖ ਕੇ ਆਪਣੇ ਆਪ ਨੂੰ ਧਰਮੀ ਅਖਾਉਂਦੇ ਹਨ, ਤੇ ਕਈ ਕਿਸੇ ਨਾਲ ਛੂਹਣ ਤੋਂ ਵੀ ਗੁਰੇਜ਼ ਕਰਦੇ ਨੇ ਕਿ ਇੰਝ ਜਿਹੜੀ ਹੈ ਸੁਚਮ ਨਹੀਂ ਰਹਿੰਦੀ, ਉਹ ਕਿਸੇ ਨਾਲ ਛੂਹਣ ਤੋਂ ਹਮੇਸ਼ਾ ਗੁਰੇਜ਼ ਕਰਦੇ ਨੇ, ਉਹ ਆਪਣੇ ਆਪ ਨੂੰ ਅਪਰਸ ਸਾਧੂ ਦੱਸ ਕੇ ਆਪਣੇ ਆਪ ਨੂੰ ਭਗਤੀ ਦੇ ਰਾਹ ਤੇ ਤੁਰਦਾ ਵੇਖ ਦੱਸਦੇ ਹਨ। ਕਈ ਲੁਕ ਕੇ ਬੈਠ ਜਾਂਦੇ ਹਨ ਕੁੰਦਰਾਂ ਵਿੱਚ ਬੈਠ ਕੇ, ਕਿਸੇ ਗੁਫਾਵਾਂ ਵਿੱਚ ਬੈਠ ਕੇ ਰੱਬ ਦੀ ਭਗਤੀ ਦੇ ਮਾਰਗ ਤੇ, ਕਿ ਕਿਸੇ ਨੂੰ ਦਰਸ਼ਨ ਨਹੀਂ ਦੇਣਾ, ਹਮੇਸ਼ਾ ਦੁਨੀਆਂ ਤੋਂ ਲੋਕੇ ਰਹਿਣਾ। ਕਈ ਇਸ ਗੱਲ ਨੂੰ ਹੀ ਗਿਆਨ ਸਮਝਦੇ ਹਨ, ਇਸੇ ਨੂੰ ਹੀ ਪਰਮਾਤਮਾ ਦੀ ਭਗਤੀ ਸਮਝਦੇ ਹਨ। ਐਸੇ ਵੀ ਬਹੁਤ ਸਨ ਜਿਹੜੇ ਮਨ ਕਰਕੇ ਆਪਣੇ ਆਪ ਨੂੰ ਗਿਆਨੀ ਕਹਿੰਦੇ ਸਨ, ਮੈਨੂੰ ਗਿਆਨ ਬਹੁਤ ਹੈ। ਉਹ ਉਹਨਾਂ ਨੂੰ ਆਪਣੇ ਗਿਆਨ ਦੇ ਉੱਪਰ ਹੀ ਬੜਾ ਮਾਣ ਹੁੰਦਾ ਕਿ ਮੇਰੇ ਵਰਗਾ ਗਿਆਨੀ ਦੁਨੀਆਂ ਵਿੱਚ ਕੋਈ ਨਹੀਂ, ਮੇਰੇ ਵਰਗਾ ਵਕਤਾ ਹੀ ਕੋਈ ਦੁਨੀਆਂ ਵਿੱਚ ਨਹੀਂ। ਪਰ ਇਤਨੇ ਮਾਰਗ ਜਦੋਂ ਵੇਖਦੇ ਹਾਂ ਤਾਂ ਸਤਿਗੁਰੂ ਜੀ ਪੁਕਾਰ ਕਹਿ ਕੇ ਕਹਿੰਦੇ ਹਨ, ਮਨਾ ਖੋਜ ਮਾਰਗ, ਇਹਨਾਂ ਵਿੱਚ ਕੋਈ ਐਸਾ ਕੰਮ ਢੂੰਡ ਜਿਹੜਾ ਪਰਮਾਤਮਾ ਨੂੰ ਪਿਆਰਾ ਲੱਗੇ। ਕਿ ਇਹ ਸਾਰੇ ਕਰਮ ਕਰਨੇ ਗੁਰਮਤਿ ਵਿੱਚ ਪ੍ਰਵਾਨ ਕੀਤੇ ਗਏ? ਸਤਿਗੁਰੂ ਜੀ ਆਪ ਹੀ ਉੱਤਰ ਦਿੰਦੇ ਨੇ, ਕਹਿੰਦੇ ਨੇ ਮੈਂ ਵੇਖਦਾ ਇਹ ਸਾਰੇ ਲੋਕ ਵੱਖਰੇ ਵੱਖਰੇ ਧਰਮ ਦੇ ਰਾਹ ਅਪਣਾ ਕੇ ਭਗਤੀ ਕਰਕੇ ਰੱਬ ਨੂੰ ਖੁਸ਼ ਹੋਣ ਦੇ, ਕੋਈ ਸਮਾਧੀਆਂ ਲਾਉਂਦਾ ਹੈ, ਕੋਈ ਜਾਪ ਕਰਦਾ ਹੈ, ਕੋਈ ਭੇਖ ਧਾਰਨ ਕਰਦਾ, ਤੇ ਫਿਰ ਆਪਣੇ ਆਪ ਨੂੰ ਸਭ ਤੋਂ ਉੱਤਮ ਹਰ ਕੋਈ ਦੱਸਦਾ। ਘਾਟ ਨਾ ਕਿ ਨਹੀਂ ਕਹਾਇਆ, ਸਭ ਕਹਿਤੇ ਹੈ ਪਾਇਆ, ਸਾਰੇ ਹੀ ਕਹਿੰਦੇ ਨੇ ਕਿ ਮੈਂ ਰੱਬ ਨੂੰ ਪ੍ਰਾਪਤ ਕਰ ਲਿਆ, ਮੇਰੇ ਰਾਹ ਤੇ ਤੁਰਿਆਂ ਰੱਬ ਮਿਲਦਾ। ਪਰ ਅਸਲ ਵਿੱਚ ਸਤਿਗੁਰੂ ਕਹਿੰਦੇ ਨੇ, ਮੈਨੂੰ ਤਾਂ ਇਹ ਗੱਲ ਸਮਝ ਆਉਂਦੀ ਹੈ, ਜਿਸ ਗੱਲ ਤੇ ਪਰਮਾਤਮਾ ਖੁਸ਼ ਹੁੰਦਾ ਹੈ ਨਾ, ਜਿਸ ਮੇਲੇ ਸੋ ਭਗਤਾ, ਜਿਸ ਜਿਹੜਾ ਪਰਮਾਤਮਾ ਨਾਲ ਮਿਲ ਜਾਂਦਾ ਹੈ, ਜਿਸ ਨੂੰ ਪਰਮਾਤਮਾ ਆਪਣੇ ਨਾਲ ਮਿਲਾਪ ਕਰਵਾ ਲੈਂਦਾ, ਉਹੀ ਅਸਲ ਵਿੱਚ ਭਗਤ ਹੈ। ਇਸ ਲਈ ਮੈਂ ਸਾਰੀਆਂ ਉੱਪਰਲੀਆਂ ਇਹ ਕਹੀਆਂ ਗਈਆਂ ਉਕਤੀਆਂ ਜੁਗਤੀਆਂ, ਇਹ ਕਰਮ ਇਹ ਕਾਂਡ ਸਗਲ ਉਕਤ ਉਪਾਵਾਂ, ਤਿਆਗੀ ਸ਼ਰਨ ਪਾਵਾਂ, ਮੈਂ ਇਹ ਤਿਆਗ ਦਿੱਤੇ ਹਨ ਅਤੇ ਗੁਰੂ ਦੀ ਸ਼ਰਨ ਵਿੱਚ ਆ ਕੇ ਟਿਕ ਗਿਆ ਕਿ ਰੱਬ ਦੇ ਅੱਗੇ ਆ ਕੇ ਬੇਨਤੀ ਕਰਦਾ ਹਾਂ, ਉਸ ਰੱਬ ਦੀ ਸ਼ਰਨ ਵਿੱਚ ਆ ਕੇ ਬੇਨਤੀ ਕਰਦਾ ਹਾਂ ਕਿ ਸਤਿਗੁਰੂ ਮੈਨੂੰ ਐਸਾ ਮਾਰਗ ਦ੍ਰਿੜ ਕਰਵਾਓ ਤਾਂ ਕਿ ਮੈਂ ਉਸ ਪਰਮਾਤਮਾ ਦੇ ਰਾਹ ਤੇ ਤੁਰ ਸਕਾਂ। ਇਹ ਸਾਰੇ ਹੀ ਆਪਣੇ ਆਪ ਨੂੰ, ਹਰ ਕੋਈ ਆਪਣੇ ਆਪ ਨੂੰ ਘੱਟ ਨਹੀਂ ਨਾਪਦਾ, ਘੱਟ ਨਹੀਂ ਤੋਲਦਾ, ਸਭ ਕਹਿੰਦੇ ਹਨ ਕਿ ਮੈਂ ਬਹੁਤ ਧਰਮੀ ਹਾਂ, ਨਾਨਕ ਗੁਰ ਚਰਨ ਪਰਾਤਾ, ਤਾਂ ਹੇ ਨਾਨਕ ਮੈਂ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਹਾਂ,
ਗੁਰੂ ਦੇ ਚਰਨਾਂ ਤੇ ਆ ਕੇ ਟਹਿ ਪਿਆ ਹਾਂ ਕਿ ਹੇ ਵਾਹਿਗੁਰੂ ਸਤਿਗੁਰੂ ਕਿਰਪਾ ਕਰੋ, ਮੈਨੂੰ ਸੱਚ ਦਾ ਮਾਰਗ ਦ੍ਰਿੜ ਕਰਵਾਓ। ਜਿਹੜੀ ਗੱਲ ਭਗਤ ਨਾਮਦੇਵ ਜੀ ਕਹਿੰਦੇ ਨੇ, ਜਪ ਤੇ ਸ਼ੁੱਧ ਨਹੀਂ ਮਨ ਆਪਣਾ, ਜਿੰਨਾ ਚਿਰ ਮਨ ਨਹੀਂ ਸ਼ੁੱਧ ਹੁੰਦਾ ਰੱਬ ਦੀ ਭਗਤੀ ਹੋ ਹੀ ਨਹੀਂ ਸਕਦੀ। ਭਾਵੇਂ ਬਾਹਰੋਂ ਕਿੰਨੇ ਹੀ ਕਰਮ ਕਾਂਡ ਕਿਉਂ ਨਾ ਕਰ ਲਏ ਜਾਣ, ਕਾਹੇ ਕੋ ਕੀ ਜੈ ਧਿਆਨ ਜਪੰਨਾ, ਭਗਤੀ ਦੇ ਨਾਂ ਤੇ ਧਿਆਨ ਲਾ ਕੇ ਦੇਖ ਲਿਆ ਜਾਏ, ਕੋਈ ਜਾਪ ਜਪ ਕੇ ਵੇਖ ਲਿਆ ਜਾਏ। ਅਸਲ ਵਿੱਚ ਜੀਵਨ ਉਦੋਂ ਹੀ ਘੜਿਆ ਜਾਂਦਾ ਹੈ ਜਦੋਂ ਮਨ ਕਰਕੇ ਮਨ ਵਿੱਚੋਂ ਵਿਕਾਰਾਂ ਦੀ ਮੈਲ ਤੋਂ ਬਾਹਰ ਨਿਕਲ ਸਕੀਏ। ਐਸਾ ਧਰਮ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸੰਸਾਰ ਨੂੰ ਦਿੱਤਾ। ਅੱਜ ਦੇ ਪਾਵਨ ਸ਼ਬਦ ਅੰਦਰ ਜੋ ਭਗਤ ਨਾਮਦੇਵ ਜੀ ਵਰਣਨ ਕਰ ਰਹੇ ਹਨ, ਇਸ ਗੱਲ ਨੂੰ ਵਿਆਖਿਆ ਕਰਦਿਆਂ ਕਿ ਪਹਿਲੇ ਬੰਦ ਵਿੱਚ ਸਾਂਪ ਕੁੰਚ ਛੋੜੈ, ਬਿਖ ਨਹੀਂ ਛੱਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ। ਸਾਂਪ ਦਾ ਅਰਥ ਹੈ ਸੱਪ, ਕੁੰਚ ਉਹ ਆਪਣੀ ਉੱਪਰਲੀ ਜਿਹੜੀ ਪਤਲੀ ਚਮੜੀ ਹੁੰਦੀ ਹੈ ਜਿਹਨੂੰ ਕੁੰਜ ਵੀ ਆਖਦੇ ਨੇ, ਕੁੰਚ ਛੋੜੈ, ਬਿਖ, ਬਿਖ ਦਾ ਅਰਥ ਹੈ ਜ਼ਹਿਰ, ਔਂਕੜ ਹੈ, ਇੱਕ ਵਚਨ ਪੁਰਿੰਗ ਹੈ, ਜ਼ਹਿਰ, ਬਿਖ ਨਹੀਂ ਛੱਡੈ, ਉਦਕ ਮਾਹੇ, ਉਦਕ ਪਾਣੀ, ਇਹ ਵੀ ਇੱਕ ਵਚਨ ਪੁਰਿੰਗ ਹੈ, ਪਰ ਕੱਕੇ ਨੂੰ ਔਂਕੜ ਨਹੀਂ ਹੈ ਕਿਉਂਕਿ ਇਹਦੇ ਨਾਲ ਸੰਬੰਧ ਕੀ ਪਦ ਮਾਹੇ ਜੁੜ ਗਿਆ ਹੈ ਪਾਣੀ ਵਿੱਚ, ਉਦਕ ਮਾਹੇ ਜੈਸੇ, ਜਿਸ ਤਰ੍ਹਾਂ ਪਾਣੀ ਵਿੱਚ ਬਗ, ਬਗਲਾ ਇੱਕ ਵਚਨ ਹੈ, ਬਗ ਵਚਨ ਔਂਕੜ ਨਾਲ ਹੈ, ਬਗ ਧਿਆਨ ਮੰਡ ਹੈ, ਧਿਆਨ ਵੀ ਇੱਕ ਵਚਨ ਹੈ, ਜਿਸ ਤਰ੍ਹਾਂ ਬਗਲਾ ਪਾਣੀ ਵਿੱਚ ਧਿਆਨ ਲਾ ਕੇ ਬੈਠਦਾ, ਇਵੇਂ ਹੀ ਮਨੁੱਖ ਇਹ ਸਮਝਦਾ ਕਿ ਮੈਂ ਬਾਹਰੋਂ ਸਰੀਰ ਨਾਲ ਕੋਈ ਭਗਤੀ ਕਰ ਲਵਾਂ, ਸਰੀਰ ਦੇ ਕਰਮ ਕਾਂਡ ਨਿਭਾ ਲਵਾਂ, ਪਰ ਆਪਣੇ ਅੰਦਰ ਦੇ ਵਿਕਾਰਾਂ ਨੂੰ ਨਾ ਛੱਡਾਂ, ਆਪਣੇ ਮਨ ਦੀ ਜ਼ਹਿਰ ਨੂੰ ਨਾ ਛੱਡਾਂ, ਤਾਂ ਇਹ ਗੱਲ ਉਂਝ ਹੀ ਹੈ, ਇਹੋ ਜਿਹੀ ਭਗਤੀ ਉਂਝ ਹੀ ਹੈ ਜਿਵੇਂ ਸੱਪ ਇਹ ਕਵੇ ਕਿ ਮੈਂ ਕੁੰਜ ਲਾ ਦਿੱਤੀ ਹੈ, ਆਪਣੇ ਉੱਪਰਲੀ ਚਮੜੀ ਉਤਾਰ ਦਿੱਤੀ ਹੈ, ਹੁਣ ਮੇਰੇ ਅੰਦਰ ਜ਼ਹਿਰ ਨਹੀਂ ਹੈ, ਪਰ ਇਹ ਗੱਲ ਸੰਭਵ ਨਹੀਂ ਹੈ, ਐਸਾ ਹੁੰਦਾ ਨਹੀਂ ਹੈ। ਸੱਪ ਕੁੰਜ ਤਾਂ ਉਤਾਰ ਦਿੰਦਾ ਕਿਉਂਕਿ ਇਹ ਕੁਦਰਤੀ ਪ੍ਰਕਿਰਿਆ ਹੈ, ਸੱਪ ਦੀ ਉੱਪਰਲੀ ਚਮੜੀ ਇੱਕ ਨਾ ਇੱਕ ਦਿਨ ਉਤਰਨੀ ਹੁੰਦੀ ਹੈ ਅਤੇ ਉਹ ਕੁਝ ਦਿਨਾਂ ਬਾਅਦ, ਕੁਝ ਮਹੀਨਿਆਂ ਬਾਅਦ ਆਪਣੀ ਉਹ ਕੁੰਜ ਉਤਾਰ ਵੀ ਦਿੰਦਾ। ਉਤਾਰ ਕੇ ਕੋਈ ਇਹ ਭੁਲੇਖਾ ਕਾਜ ਹੈ ਕਿ ਹੁਣ ਸੱਪ ਦੀ ਉੱਪਰਲੀ ਚਮੜੀ ਤਾਂ ਉਤਰ ਗਈ ਹੈ, ਥੱਲੇ ਜ਼ਹਿਰ ਖਤਮ ਹੋ ਗਈ ਹੋਵੇਗੀ, ਐਸਾ ਨਹੀਂ ਹੁੰਦਾ ਕਿਉਂਕਿ ਜ਼ਹਿਰ ਤਾਂ ਉਹਦੇ ਮੁੱਖ ਵਿੱਚ ਹੈ, ਜ਼ਹਿਰ ਤਾਂ ਉਹਦੇ ਅੰਦਰ ਵਸੀ ਹੋਈ ਹੈ। ਇਵੇਂ ਹੀ ਭਗਤੀ ਦੇ ਰਾਹ ਤੇ ਤੁਰਿਆ ਮਨੁੱਖ ਵੀ ਉਸੇ ਸੱਪ ਵਰਗਾ ਹੈ ਜਿਹੜਾ ਬਾਹਰੋਂ ਬਾਹਰੋਂ ਤਾਂ ਧਰਮੀ ਦਿਸਦਾ ਪਰ ਅੰਦਰ ਨਹੀਂ ਹੈ, ਉਹਦੇ ਅੰਦਰ ਧਰਮ ਦੀ ਕੋਈ ਜਾਗ ਨਹੀਂ ਹੈ। ਤੇ ਭਗਤ ਨਾਮਦੇਵ ਜੀ ਕਹਿੰਦੇ ਹਨ, ਸਾਂਪ ਕੁੰਚ ਛੋੜੈ, ਬਿਖ ਨਹੀਂ ਛੱਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ। ਜਿਵੇਂ ਬਗਲਾ ਪਾਣੀ ਵਿੱਚ ਧਿਆਨ ਲਗਾ ਕੇ ਬੈਠਦਾ, ਪਾਣੀ ਵਿੱਚ ਬਗਲਾ ਵੀ ਕਈ ਵਾਰ ਉਸੇ ਤਰ੍ਹਾਂ ਜਿਵੇਂ ਇੱਕ ਜਾਨਵਰ ਹੈ, ਪਕਸ਼ੀ ਹੈ, ਬਗਲਾ ਇੱਕ ਹੈ ਹੰਸ, ਇਹ ਦੋਨੋਂ ਪਾਣੀ ਦੇ ਕੰਢੇ ਤੇ ਰਹਿੰਦੇ ਹਨ, ਪਰ ਹੰਸ ਵਿੱਚ ਤੇ ਬਗਲੇ ਵਿੱਚ ਆਪਸ ਵਿੱਚ ਸਿਮਲੀ ਹੈ, ਇੱਕ ਦੂਜੇ ਦੇ ਬਰਾਬਰ ਹੀ ਹਨ, ਰੰਗ ਵੀ ਦੋਨਾਂ ਦਾ ਸਫੇਦ ਹੈ, ਚੁੰਝ ਵੀ ਇੱਕੋ ਜਿਹੀ ਹੈ, ਆਕਾਰ ਵੀ ਲਗਭਗ ਇੱਕੋ ਜਿਹਾ ਹੁੰਦਾ ਹੈ, ਪਰ ਉਹਨਾਂ ਦੀ ਕਰਤੂਤ ਵੱਖਰੀ ਵੱਖਰੀ ਹੈ। ਬਗਲਾ ਜਦੋਂ ਕਿਸੇ ਪਾਣੀ ਦੇ ਕੰਢੇ ਤੇ ਇੱਕ ਲੱਤ ਭਾਰ ਖੜਾ ਹੋ ਕੇ ਸਮਾਧੀ ਲਾ ਕੇ ਬੈਠਦਾ ਤਾਂ ਉਹਦਾ ਨਿਸ਼ਾਨਾ ਕੋਈ ਪ੍ਰੇਮਾ ਭਗਤੀ ਨਹੀਂ ਹੁੰਦਾ, ਉਹ ਤਾਂ ਇੱਕ ਪਖੰਡ ਰਚਦਾ ਕਿ ਉਹਦੇ ਇਸ ਪਖੰਡ ਨੂੰ ਵੇਖ ਕੇ ਕਿ ਕੋਈ ਡੱਡੂ ਮੱਛੀ ਆ ਜਾਏ ਕਿ ਮੈਂ ਉਸਨੂੰ ਆਪਣਾ ਜੀਵਨ ਦਾ ਆਹਾਰ ਬਣਾ ਲਵਾਂ। ਬਗਲਾ ਤਾਂ ਉਸ ਲਈ ਸਮਾਧੀ ਲਾਉਂਦਾ, ਲੇਕਿਨ ਹੰਸ ਪਾਣੀ ਵਿੱਚ ਰਹਿੰਦਾ, ਇਹ ਗੰਦਗੀ ਨਹੀਂ ਖਾਂਦਾ, ਹੰਸ ਦਾ ਖਾਣਾ ਹੈ ਮੋਤੀ ਚੁਗਣਾ। ਇਵੇਂ ਇਹ ਸੰਸਾਰ ਵਿੱਚ ਰਹਿੰਦੇ ਹਾਂ, ਭਗਤੀ ਮਾਰਗ ਤੇ ਤੁਰੇ ਹਾਂ, ਜੇ ਕੋਈ ਮਨੁੱਖ ਬਗਲੇ ਵਰਗਾ ਬਣ ਕੇ ਬਾਹਰੋਂ ਬਾਹਰੋਂ ਤਾਂ ਹੰਸ ਹੋਣ ਦਾ ਦਾਵਾ ਕਰੇ ਕਿ ਮੈਂ ਹੰਸ ਵਰਗਾ ਹਾਂ, ਮੈਂ ਹੰਸ ਹੀ ਹਾਂ, ਤੇ ਲੇਕਿਨ ਜਦੋਂ ਡੱਡੀਆਂ ਮੱਛੀਆਂ ਦੇ ਉਹਦੇ ਜਾਲ ਵਿੱਚ ਫਸਦੀਆਂ ਨੇ, ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਇਹ ਤਾਂ ਇੱਕ ਪਖੰਡੀ ਸੀ, ਇਹ ਹੰਸ ਨਹੀਂ ਸੀ, ਕਿਉਂਕਿ ਇਹ ਤਾਂ ਇਹਦੇ ਅੰਦਰ ਕੁਛ ਹੋਰ ਹੈ, ਬਾਹਰ ਕੁਛ ਹੋਰ ਹੈ। ਸਤਿਗੁਰੂ ਨੇ ਬਾਣੀ ਵਿੱਚ ਇਸ ਗੱਲ ਨੂੰ ਬੜੇ ਸੁੰਦਰ ਢੰਗ ਨਾਲ ਬਿਆਨ ਕੀਤਾ ਹੈ ਕਿ ਜਦੋਂ ਅਸੀਂ ਇਹਨਾਂ ਦੋਨਾਂ ਜਾਨਵਰਾਂ ਦਾ, ਇਹਨਾਂ ਦੋਨਾਂ ਪਕਸ਼ੀਆਂ ਦਾ ਮੁਲਾਂਕਣ ਕਰਦੇ ਹਾਂ ਤਾਂ ਵੇਖਦੇ ਹਾਂ ਹੰਸਾਂ ਦਾ, ਕਹਿੰਦੇ ਨੇ ਹੰਸ ਦਾ ਹੀਰੇ ਮੋਤੀ ਚੁਗਣਾ ਖੁਰਾਕ ਹੈ, ਹੰਸਾਂ ਹੀਰਾ ਮੋਤੀ ਚੁਗਣਾ, ਬਗ ਡੱਡਾਂ ਭਾਲਣ ਜਾਵੇ। ਜਿਹੜਾ ਬਗਲਾ ਹੈ ਇਹ ਤਾਂ ਪਾਣੀ ਵਿੱਚ ਜਾਂਦਾ, ਹੰਸ ਮੋਤੀ ਚੁਗਣ ਜਾਂਦਾ, ਪਰ ਡੱਡੂ ਮੱਛੀਆਂ ਖਾਣ ਇਹ ਬਗਲਾ ਜਾਂਦਾ ਹੈ। ਉੜਿਆ ਵਿਚਾਰਾ ਬਗਲਾ, ਮਤ ਹੋਵੇ ਮੰਜਲ ਖਾਵੇ। ਪਰ ਜਦੋਂ ਇਹ ਬਗਲਾ ਕਿਤੇ ਜਦੋਂ ਉੱਥੋਂ ਉੱਡ ਜਾਂਦਾ ਹੈ ਤੇ ਉਂਝ ਆਪਣੇ ਆਪ ਨੂੰ ਇਹ ਦਾਵਾ ਤਾਂ ਕਰਦਾ ਕਿ ਮੈਂ ਹੰਸ ਵਰਗਾ ਹੀ ਹਾਂ, ਪਰ ਇਸਦੀ ਅੰਦਰਲੀ ਬਿਰਤੀ
ਬਾਹਰਲੀ ਬਿਰਤੀ ਉਂਝ ਹੋਰ ਹੀ ਵੱਖਰੀ ਹੀ ਹੁੰਦੀ ਹੈ। ਹੰਸ ਦੀ ਬਿਰਤੀ ਹੋਰ ਹੈ, ਬਗਲੇ ਦੀ ਬਿਰਤੀ ਹੋਰ ਹੈ। ਇਵੇਂ ਹੀ ਪਖੰਡੀ ਮਨੁੱਖ ਜਿਹੜਾ ਬਾਹਰੋਂ ਧਰਮੀ ਧਰਮ ਦੇ ਕਰਮ ਤਾਂ ਕਰਦਾ ਹੈ, ਪਰ ਉਹਦੇ ਅੰਦਰ ਕੁਛ ਹੋਰ ਚੱਲ ਰਿਹਾ ਹੈ। ਉਹ ਤਾਂ ਮਾਇਆ ਦੀ ਖਾਤਰ ਵਿਦਿਆ ਪੜ੍ਹਦਾ ਹੈ, ਵਿਦਿਆ ਪੜ੍ਹਾਉਂਦਾ ਹੈ। ਪੰਡਿਤ ਨੂੰ 6 ਕਰਮਾਂ ਦਾ ਕੰਮ ਸੌਂਪਿਆ ਗਿਆ ਸੀ, ਵਿਦਿਆ ਪੜ੍ਹਨਾ, ਵਿਦਿਆ ਪੜ੍ਹਾਉਣਾ। ਪੰਡਿਤ ਦਾ ਅਰਥ ਜੇ ਅਸੀਂ ਗਿਆਨਵਾਨ ਮਨੁੱਖ ਵੀ ਸਮਝ ਲਈਏ ਤਾਂ ਉਹਦੇ ਜ਼ਿੰਮੇ ਇਹ ਕੰਮ ਲਗਾਏ ਗਏ ਸਨ, ਪੰਡਿਤ ਗਿਆਨ ਧਾਰਨ ਕਰਨਾ ਅਤੇ ਗਿਆਨ ਵੰਡਣਾ, ਦਾਨ ਪੁੰਨ ਕਰਨਾ ਅਤੇ ਦਾਨ ਪੁੰਨ ਲੈਣਾ, ਵਿਦਿਆ ਪੜ੍ਹਨੀ, ਵਿਦਿਆ ਪੜ੍ਹਾਉਣੀ, ਧਰਮ ਦੇ ਕੰਮ ਕਰਨੇ ਤੇ ਦੂਜਿਆਂ ਦੇ ਆਪ ਵੀ ਕਰਨੇ ਤੇ ਦੂਜਿਆਂ ਨੂੰ ਵੀ ਕਰਾਉਣਾ। ਪਰ ਪੰਡਿਤ ਅਸਲ ਵਿੱਚ ਪੰਡਿਤ ਨਹੀਂ, ਉਹ ਬਣ ਗਿਆ ਪਖੰਡੀ, ਉਹ ਬਣ ਗਿਆ ਪੁਜਾਰੀ। ਉਸਨੇ ਉਸ ਨਕਲਤਾ ਧਾਰਨ ਕਰ ਲਈ ਗਿਆਨਵਾਨ ਦੀ, ਹੰਸ ਵਰਗੀ, ਪਰ ਕੰਮ ਅੱਧੇ ਛੱਡ ਦਿੱਤੇ। ਵਿਦਿਆ ਆਪ ਪੜ੍ਹ ਲਈ ਪਰ ਦੂਜਿਆਂ ਨੂੰ ਪੜ੍ਹਾਉਣਾ ਬੰਦ ਕਰ ਦਿੱਤਾ, ਦੂਜਿਆਂ ਨੂੰ ਬੁੱਧੂ ਬਣਾ ਕੇ ਰੱਖਣ ਦਾ ਉਹਦਾ ਧੰਦਾ ਚੱਲ ਪਿਆ। ਪੰਡਿਤ ਨੇ ਆਪ ਦਾਨ ਪੁੰਨ ਲੈ ਤਾਂ ਲੈਂਦਾ ਹੈ ਪਰ ਦੂਜਿਆਂ ਨੂੰ ਦਾਨ ਕਰਦਾ ਨਹੀਂ। ਪੁਜਾਰੀ ਲੋਕ ਇੰਜ ਹੀ ਕਰਦੇ ਨੇ, ਦੂਜੇ ਨੂੰ ਕਿਸੇ ਦੀ ਮਦਦ ਨਹੀਂ ਕਰਦੇ, ਆਪਣੇ ਲਈ ਉਹ ਦਾਨ ਪੁੰਨ ਲਈ ਧਰਮ ਕਰਮ ਕਰਦੇ ਨੇ। ਇਵੇਂ ਹੀ ਮਨੁੱਖ ਜੋ ਦਾਨ ਲੈਂਦਾ ਹੈ ਦਾਨ ਦਿੰਦਾ ਨਹੀਂ, ਵਿਦਿਆ ਪੜ੍ਹਦਾ ਹੈ ਵਿਦਿਆ ਪੜ੍ਹਾਉਂਦਾ ਨਹੀਂ। ਸੋ ਸਤਿਗੁਰੂ ਕਹਿੰਦੇ ਨੇ ਉਸੇ ਤਰ੍ਹਾਂ ਜਿਵੇਂ ਉਹ ਪੰਡਿਤ ਜਿਹੜਾ ਅੰਦਰੋਂ ਕੁਝ ਹੋਰ ਹੈ ਬਾਹਰੋਂ ਕੁਝ ਹੋਰ ਹੈ, ਬਾਹਰੋਂ ਇੰਝ ਲੱਗਦਾ ਕਿ ਬੜੀਆਂ ਗਿਆਨ ਦੀਆਂ ਗੱਲਾਂ ਕਰਦਾ ਪਰ ਉਹ ਅੰਦਰੋਂ ਅਜੇ ਅਗਿਆਨੀ ਹੀ ਬਣਿਆ ਹੋਇਆ ਹੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਨੇ ਐਸੇ ਬਗਲੇ ਸਮਾਨ ਉਸ ਮਨੁੱਖ ਦੀ ਤਸ਼ਬੀਹ ਦਿੱਤੀ ਹੈ ਬਾਣੀ ਦੇ ਅੰਦਰ ਕਿ ਜਿਹੜਾ ਮਨੁੱਖ ਅੰਦਰੋਂ ਵੀ ਅੰਨਾ ਹੈ ਬਾਹਰੋਂ ਵੀ ਅੰਨਾ ਹੈ, ਤੇ ਬਾਹਰੋਂ ਸਿਰਫ ਕੂੜੀ ਕੂੜੀ ਗਾਵੈ, ਅੰਦਰੋਂ ਅੰਨਾ ਬਾਹਰੋਂ ਅੰਨਾ ਕੂੜੀ ਕੂੜੀ ਗਾਵੈ, ਦੇਹੀ ਧੋਵੈ ਆਪਣੇ ਸਰੀਰ ਨੂੰ ਧੋਂਦਾ ਵੀ ਹੈ, ਬੜੋ ਸਾਫ ਸੁਥਰਾ ਬਣਾਉਂਦਾ ਹੈ, ਚੱਕਰ ਬਣਾਏ ਆਲੇ ਦੁਆਲੇ ਲਕੀਰਾਂ ਵੀ ਖਿੱਚਦਾ ਹੈ, ਮਾਇਆ ਨੂੰ ਬਹੁਤ ਆਵੈ ਪਰ ਮਨ ਮਾਇਆ ਦੇ ਵਿੱਚ ਹੀ ਡੋਲਿਆ ਰਹਿੰਦਾ। ਧਿਆਨ ਸਿਰਫ ਉਸ ਵੱਲ ਹੁੰਦਾ ਹੈ ਕਿ ਕਿਵੇਂ ਮਾਇਆ ਕਮਾਈ ਜਾਏ, ਉਹ ਵੀ ਮਾਇਆ ਵਿੱਚ ਆਮ ਮਨੁੱਖਾਂ ਦੀ ਤਰ੍ਹਾਂ ਫਸਿਆ ਹੁੰਦਾ, ਜਿਹੜਾ ਬਾਹਰੋਂ ਧਰਮ ਦੀਆਂ ਗੱਲਾਂ ਵੀ ਕਰਦਾ, ਧਰਮ ਦੇ ਕਰਮ ਵੀ ਨਿਭਾਉਂਦਾ, ਪਰ ਅੰਦਰ ਮਾਇਆ ਵਿੱਚ ਉਸੇ ਤਰ੍ਹਾਂ ਖੱਚਤ ਹੈ ਜਿਵੇਂ ਇੱਕ ਸੰਸਾਰੀ ਮਨੁੱਖ ਆਮ ਖੱਚਤ ਹੁੰਦਾ ਹੈ। ਯੋਗੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਗੱਲ ਸਿਖਾਈ ਸੀ ਕਿ ਯੋਗੀ ਤੇਰੀ ਮਾਂ ਕੁਚੱਜੀ ਹੈ, ਜਿਹਨੇ ਤੈਨੂੰ ਇਹ ਤੇ ਸਿਖਾਇਆ ਕਿ ਸੰਸਾਰ ਵੀ ਦੁੱਖ ਨੇ, ਪਰ ਤੈਨੂੰ ਇਹ ਵੀ ਸਿਖਾਇਆ ਤੇਰੀ ਮਾਂ ਕੁਚੱਜੀ ਸੀ, ਉਹਨੇ ਇਹ ਵੀ ਸਿਖਾਇਆ ਕਿ ਇਹਨਾਂ ਦਾ ਦੁੱਖਾਂ ਦਾ ਟਾਕਰਾ ਕਰਨਾ ਹੈ, ਇਹਨਾਂ ਦੁੱਖਾਂ ਤੋਂ ਭਜਣਾ ਨਹੀਂ, ਇਹਨਾਂ ਦੁੱਖਾਂ ਤੋਂ ਦੂਰ ਨਹੀਂ ਜਾਣਾ, ਇਹ ਸੰਸਾਰ ਵਿੱਚ ਰਹਿ ਕੇ ਹੀ ਇਹਨਾਂ ਦੁੱਖਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ। ਅਸਲ ਵਿੱਚ ਗੁਰੂ ਨਾਨਕ ਦਾ ਮਾਰਗ ਤਾਂ ਇਹੀ ਦ੍ਰਿੜ ਕਰਾਉਣਾ ਸੀ। ਤੋ ਸਤਿਗੁਰੂ ਜੀ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਅੰਦਰ ਸਾਨੂੰ ਐਸੇ ਜੀਵਨ ਜਾਚ ਬਖਸ਼ੀ ਜਿਸ ਨਾਲ ਮਨੁੱਖ ਅੰਦਰੋਂ ਵੀ ਨਿਰਮਲ ਹੋਵੇ ਤੇ ਬਾਹਰੋਂ ਵੀ ਨਿਰਮਲ ਹੋਵੇ, ਅੰਦਰੋਂ ਵੀ ਸਾਫ਼ ਹੋਵੇ, ਅੰਦਰੋਂ ਵੀ ਸ਼ੁੱਧ ਹੋਵੇ ਤੇ ਬਾਹਰੋਂ ਵੀ ਸਾਫ਼ ਹੋਵੇ। ਮਨੁੱਖ ਬਾਹਰੋਂ ਧਰਮ ਦਾ ਲਿਬਾਸ ਪਹਿਨ ਕੇ, ਸਾਫ਼ ਸੁਥਰੇ ਕੱਪੜੇ ਪਹਿਨ ਕੇ, ਬਾਹਰੋਂ ਮੱਥੇ ਟਿੱਕੇ ਲਾ ਕੇ, ਸਮਾਧੀਆਂ ਲਗਾ ਕੇ, ਬਾਹਰਲੇ ਧਰਮ ਦੇ ਲਿਬਾਸ ਨੂੰ ਪਹਿਨ ਕੇ ਧਰਮੀ ਬਣਨ ਦਾ ਯਤਨ ਤਾਂ ਕਰਦਾ ਹੈ ਪਰ ਅੰਦਰ ਉਹਦੇ ਅਜੇ ਮੈਲ ਭਰੀ ਹੀ ਰਹਿੰਦੀ ਹੈ। ਤਾਂ ਐਸੇ ਜੀਵਨ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੇ ਅੰਦਰ ਬੜਾ ਸੁੰਦਰ ਵਿਖਿਆਨ ਕੀਤਾ ਸੀ ਕਿ ਜਿਹੜੇ ਜੀ ਕਰਕੇ ਵੀ ਮਹਿਲੇ ਨੇ ਅਤੇ ਬਾਹਰੋਂ ਨਿਰਮਲ ਹੋ ਕੇ ਦੱਸਦੇ ਨੇ ਉਹ ਪਖੰਡੀ ਨੇ। ਜੀਓ ਮਹਿਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਓ ਤਾਂ ਮਹਿਲੇ, ਤੇ ਐਸੇ ਮਨੁੱਖਾਂ ਨੇ ਤਿੰਨੀ ਉਹਨਾਂ ਨੇ ਜਨਮ ਜੂਏ ਹਾਰਿਆ, ਆਪਣਾ ਇਹ ਮਨੁੱਖਾ ਕੀਮਤੀ ਜਨਮ ਜੂਏ ਦੇ ਵਿੱਚ ਹੀ ਹਾਰ ਦਿੱਤਾ। ਭਾਵ ਜੋ ਬਾਹਰੋਂ ਤਾਂ ਧਰਮੀ ਦਿਖਦੇ ਨੇ ਪਰ ਅੰਦਰ ਧਰਮ ਦੀ ਗੱਲ ਨਹੀਂ ਹੈ, ਉਹਨਾਂ ਦੇ ਅੰਦਰ ਮਨ ਵਿੱਚ ਕੋਈ ਪ੍ਰਭਾਵ ਨਹੀਂ ਹੈ ਉਸ ਧਰਮ ਦਾ, ਤਾਂ ਉਹ ਮਨੁੱਖ ਆਪਣੇ ਜੀਵਨ ਨੂੰ ਇੰਝ ਹਾਰ ਜਾਂਦੇ ਨੇ ਜਿਵੇਂ ਕੋਈ ਮਨੁੱਖ ਜੂਆ ਖੇਡਦਿਆਂ ਜੂਏ ਵਿੱਚ ਆਪਣੀ ਮਾਇਆ ਹਾਰ ਜਾਂਦਾ ਹੈ। ਇਹਨੇ ਇਵੇਂ ਇਹ ਧਰਮ ਦਾ ਜੂਆ ਖੇਡ ਕੇ, ਇਹ ਧਰਮ ਦਾ ਧੰਦਾ ਕਰਕੇ ਇਹ ਮਨੁੱਖ ਵੀ ਆਪਣੇ ਜੀਵਨ ਨੂੰ ਇਸੇ ਪਖੰਡ ਵਿੱਚ ਹਾਰ ਕੇ ਇਸ ਦੁਨੀਆਂ ਤੋਂ ਜਾਂਦਾ ਹੈ, ਕਿਉਂਕਿ ਇਸ ਮਨ ਦੇ ਅੰਦਰ ਤ੍ਰਿਸ਼ਨਾ ਤ੍ਰਿਸ਼ਨਾ ਆਦਿਕ ਰੋਗ ਲੱਗੇ ਹੋਏ ਨੇ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋ ਵਿਸਾਰਿਆ, ਅਤੇ ਇਸ ਮਨੁੱਖ ਨੂੰ ਇਹ ਭੁੱਲੀ ਜਾਂਦਾ ਹੈ ਮਾਇਆ ਵਿੱਚ ਖਚ ਧੋ ਕੇ ਕਿ ਅੰਤ ਮੈਂ ਵੀ ਇਸ ਸੰਸਾਰ ਤੋਂ ਜਾਣਾ, ਮੇਰੀ ਵੀ ਕਦੀ ਮੌਤ ਆਉਣੀ ਹੈ। ਪਰ ਜਿਸ ਨੂੰ ਮੌਤ ਚੇਤੇ ਰਹਿੰਦੀ ਹੈ ਉਹ ਤਾਂ ਇਸ ਪਖੰਡ ਵਿੱਚ ਨਹੀਂ ਫਸਦਾ, ਉਹ ਤਾਂ ਇਸ ਸੰਸਾਰ ਵਿੱਚ ਰਹਿ ਕੇ ਉਸ ਪਰਮਾਤਮਾ ਦੀ ਪ੍ਰੇਮਾ ਭਗਤੀ ਕਰਕੇ ਆਪਣੇ ਜੀਵਨ ਨੂੰ ਸਫਲ ਕਰਦਾ ਹੈ। ਤੇ ਇਸ ਲਈ ਜੀਵਨ ਨੂੰ ਸਫਲ ਕਰਨ ਦਾ ਰਾਜ ਇਹ ਸੀ ਕਿ ਜਪ ਤੇ ਸ਼ੁੱਧ ਨਹੀਂ ਮਨ ਆਪਣਾ, ਜਿੰਨਾ ਚਿਰ ਸ਼ੁੱਧ ਨਹੀਂ ਮਨ, ਮਨ ਨੂੰ ਸਾਫ਼ ਕਰਨਾ ਨਹੀਂ ਆਉਂਦਾ, ਮਨ ਕਿਵੇਂ ਸਾਫ਼ ਹੋਵੇ ਇਸ ਦਾ ਤਰੀਕਾ ਨਹੀਂ ਆਉਂਦਾ, ਉਦੋਂ ਬਾਹਰੋਂ ਬਾਹਰੋਂ ਮਨੁੱਖ ਭਾਵੇਂ ਜਿੰਨੇ ਮਰਜ਼ੀ ਕਰਮ ਕਰੇ
ਤਾਂ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਮਨ ਨੂੰ ਸਾਫ਼ ਕਰਨ ਦਾ ਬੜਾ ਸੁੰਦਰ ਤਰੀਕਾ ਜਦੋਂ ਅਸੀਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਉੱਥੇ ਵੀ ਬਿਆਨ ਕੀਤਾ ਹੈ ਮੂਤ ਪਲੀਤੀ ਕੱਪੜ ਹੋਏ ਦੇਹ ਸਾਬੂਣ ਲਈਐ ਉਹ ਧੋਏ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੇਂ ਕੈ ਰੰਗ ਤੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਇੱਕ ਹੋਰ ਸ਼ਬਦ ਵਿੱਚ ਵੀ ਇਸ ਗੱਲ ਨੂੰ ਇੰਝ ਬਿਆਨ ਕਰਦੇ ਨੇ ਕੱਲ ਮੈਂ ਰਾਮ ਨਾਮ ਸਾਰ ਅੱਖੀ ਤਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ ਇੱਕ ਉਹ ਠੱਗ ਸਾਧੂ ਜਿਹੜਾ ਪਦਮ ਆਸਨ ਲਾ ਕੇ ਅੱਖਾਂ ਮੀਟ ਕੇ ਆਣ ਸੇਤੀ ਉਲਟੀ ਪੁਲਟੀ ਬਾਂਹ ਘੁਮਾ ਕੇ ਆਪਣੇ ਨੱਕ ਨੂੰ ਪਕੜ ਕੇ ਲੋਕਾਂ ਨੂੰ ਇਹ ਠੱਗ ਵਿਦਿਆ ਦਿਖਾ ਰਿਹਾ ਸੀ ਕਿ ਵੇਖੋ ਮੈਨੂੰ ਤਿੰਨਾਂ ਲੋਕਾਂ ਦੇ ਦਰਸ਼ਨ ਹੁੰਦੇ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਦਾ ਲੋਟਾ ਛੁਪਾ ਕੇ ਭਾਈ ਮਰਦਾਨੇ ਨੂੰ ਆਖਿਆ ਇਹਦਾ ਲੋਟਾ ਪਿੱਛੇ ਰੱਖ ਦੇ ਪਰ ਜਦੋਂ ਉਹਦਾ ਧਿਆਨ ਲੋਟੇ ਵਿੱਚ ਗਿਆ ਉਹਨੇ ਥੋੜ੍ਹਾ ਵੇਖਿਆ ਕਿ ਲੋਟਾ ਗਾਇਬ ਹੋ ਗਿਆ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਕੇ ਬਦ ਸ਼ਬਦ ਮਾੜੇ ਸ਼ਬਦ ਬੋਲਣ ਲੱਗ ਪਿਆ ਕਿ ਕੌਣ ਹੈ ਜੋ ਸੰਤਾਂ ਨਾਲ ਮੈਂ ਬੇੜਾ ਗਰਕ ਕਰ ਦਿਆਂਗਾ ਮੈਂ ਉਹ ਕਰ ਦਿਆਂਗਾ ਮੈਂ ਇਹ ਕਰ ਦਿਆਂਗਾ ਸਤਿਗੁਰੂ ਨਾਨਕ ਦੇਵ ਜੀ ਮੁਸਕਰਾ ਪਏ ਤੇ ਆਖਣ ਲੱਗੇ ਪੰਡਿਤ ਜੀ ਇਹ ਸਾਧੂ ਮਹਾਤਮਾ ਜੀ ਹੁਣੇ ਤਾਂ ਤੁਸੀਂ ਕਹਿੰਦੇ ਸੋ ਕਿ ਤੁਹਾਡੇ ਤਿੰਨਾਂ ਲੋਕਾਂ ਦੇ ਦਰਸ਼ਨ ਹੋ ਰਹੇ ਨੇ ਹੁਣ ਕਿੱਧਰ ਗਿਆ ਹੁਣ ਆਪਣਾ ਲੋਟਾ ਨਹੀਂ ਤੁਹਾਨੂੰ ਦਿਖ ਰਿਹਾ ਸਾਰਿਆਂ ਦੇ ਸਾਹਮਣੇ ਉਹਦਾ ਪਾਜ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਉਘੇੜ ਕੇ ਆਖਿਆ ਕਿ ਇਹ ਤੁਸੀਂ ਅੱਖਾਂ 'ਚੋਂ ਬੀਟ ਕੇ ਲੋਕਾਂ ਨੂੰ ਠੱਗ ਰਹੇ ਹੋ ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ ਇਹ ਤਾਂ ਸਿਰਫ ਦੁਨੀਆਂ ਨੂੰ ਠੱਗਣ ਵਾਸਤੇ ਹੀ ਤੁਸੀਂ ਆਪਣਾ ਇਹ ਧਰਮ ਕਰਮ ਕਾਂਡ ਕਰਦੇ ਹੋ ਆਂਟ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋ ਤੁਸੀਂ ਲੋਕਾਂ ਨੂੰ ਇਹ ਦੱਸਦੇ ਤਾਂ ਹੋ ਕਿ ਮੈਨੂੰ ਤਿੰਨ ਲੋਕ ਹੀ ਦਿਸਦੇ ਹਨ ਪਰ ਜਦੋਂ ਅਗਰ ਆਪਣੇ ਪਿੱਛੇ ਪਿਆ ਲੋਟਾ ਤੁਹਾਨੂੰ ਦਿਖਾਈ ਨਹੀਂ ਦਿੰਦਾ ਮਗਰ ਪੱਛ ਹੈ ਕੱਛ ਨਾ ਸੂਝ ਹੈ ਇਹ ਪਦਮ ਆਲੋ ਇਹ ਕਾਹਦਾ ਪਦਮ ਆਸਨ ਹੈ ਆਪਣੇ ਪਿੱਛੇ ਪਿਆ ਹੋਇਆ ਲੋਟਾ ਤਾਂ ਤੁਹਾਨੂੰ ਵਿਖਾਈ ਨਹੀਂ ਦਿੰਦਾ ਬਾਹਰੋਂ ਤੁਸੀਂ ਲੋਕਾਂ ਨੂੰ ਆਖਦੇ ਹੋ ਮੈਨੂੰ ਤਿੰਨਾਂ ਲੋਕਾਈਆਂ ਦੇ ਦਰਸ਼ਨ ਹੋ ਰਹੇ ਨੇ ਤਿੰਨ ਲੋਕੀ ਦੇ ਦਰਸ਼ਨ ਹੋ ਰਹੇ ਨੇ ਐਸੇ ਹੀ ਜੀਵਨ ਨੂੰ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪਣੇ ਵਾਰਾਂ ਦੇ ਅੰਦਰ ਬੜੇ ਸੁੰਦਰ ਬਿਆਨ ਕੀਤਾ ਕਿ ਹੇ ਦੁਨੀਆਂ ਦੇ ਲੋਕੋ ਕਿਤੇ ਭੁਲੇਖਾ ਨਾ ਖਾ ਜਾਣਾ ਕਿ ਹਰ ਲਿਬਾਸ ਵਾਲਾ ਬੰਦਾ ਜਿਸਨੇ ਸਾਧੂਆਂ ਵਰਗਾ ਜਿਹਨੇ ਭੇਖ ਭਾਗ ਭੇਖ ਧਾਰਨ ਕੀਤਾ ਹੋਵੇ ਜਿਹੜਾ ਬਾਹਰੋਂ ਬਾਹਰੋਂ ਧਰਮ ਕਰਮ ਦਿਖਾਉਂਦਾ ਹੋਵੇ ਕਦੀ ਉਹਦੇ ਮਨ ਨੂੰ ਵੀ ਕਦੇ ਟਟੋਲ ਕੇ ਵੇਖ ਲੈਣਾ ਕਿ ਉਹਦੇ ਅੰਦਰ ਕੀ ਚੱਲ ਰਿਹਾ ਹੈ ਇਸ ਲਈ ਐਸਾ ਨਹੀਂ ਹੁੰਦਾ ਕਈ ਵਾਰੀ ਅੰਗੂਰਾਂ ਦਾ ਗੁੱਛਾ ਤੇ ਤ੍ਰਿਕੋਣੂਆਂ ਦਾ ਦਰੇਕ ਨੂੰ ਲੱਗੇ ਤ੍ਰਿਕੋਣਾਂ ਦਾ ਗੁੱਛਾ ਇੱਕ ਜੈਸਾ ਹੀ ਹੁੰਦਾ ਹੈ ਪਰ ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਅੰਗੂਰ ਮਿੱਠਾ ਹੁੰਦਾ ਹੈ ਤ੍ਰਿਕੋਣੂਆਂ ਦਾ ਜਿਹੜਾ ਗੁੱਛਾ ਹੁੰਦਾ ਹੈ ਉਹ ਕੌੜ ਕੌੜ ਕੁੜੱਤਣ ਨਾਲ ਭਰਿਆ ਹੁੰਦਾ ਹੈ ਜਿਵੇਂ ਕੋਈ ਅੰਬ ਦੀ ਖੱਖੜੀ ਅਤੇ ਅੱਕ ਦੀ ਖੱਖੜੀ ਬਾਹਰੋਂ ਮਿਲਦੀ ਹੈ ਇੰਝ ਹੀ ਲੱਗਦੀ ਹੈ ਕਿ ਇਹ ਵੀ ਅੰਬ ਵਰਗੀ ਹੀ ਹੈ ਪਰ ਜਿਹੜੀ ਅੱਕ ਦੀ ਖੱਖੜੀ ਹੈ ਇਹ ਬੜੀ ਕੁੜੱਤਣ ਵਾਲੀ ਹੁੰਦੀ ਹੈ ਅੰਬ ਦੀ ਜਿਹੜੀ ਹੈ ਉਹ ਖੱਖੜੀ ਬੜੀ ਜਾਂ ਤਾਂ ਖੜਮਿੜੀ ਹੋਵੇਗੀ ਜਾਂ ਮਿੱਠੀ ਹੋਵੇਗੀ ਸਵਾਦਿਸ਼ਟ ਹੋਵੇਗੀ ਇਵੇਂ ਹੀ ਨਕਲੀ ਗਹਿਣਿਆਂ ਤੋਂ ਕੋਈ ਮਤ ਭੁਲੇਖਾ ਖਾ ਲਵੇ ਕਿ ਇਸ ਨੇ ਨਕਲੀ ਗਹਿਣੇ ਸ਼ਾਇਦ ਸੋਹਣਾ ਹੋਵੇ ਗਹਿਣੇ ਜਿਉਂ ਜਰ ਪੋਸਦੇ ਨਹੀਂ ਸੋਇਨ ਪੱਖ ਹੈ ਭਾਈ ਗੁਰਦਾਸ ਜੀ ਆਖਦੇ ਨੇ ਗੁੱਛਾ ਹੋਏ ਤੇ ਘੋਣੂਆਂ ਕਿਉਂ ਬੁੜੀ ਹੈ ਦੱਖ ਹੈ ਤ੍ਰਿਕਾਣੂਆਂ ਦਾ ਗੁੱਛਾ ਅੰਗੂਰਾਂ ਦਾ ਗੁੱਛੇ ਦਾ ਮੁਕਾਬਲਾ ਨਹੀਂ ਕਰ ਸਕਦਾ ਅੱਕ ਦੀ ਖੱਖੜੀ ਅੱਕੈ ਕੇਰੀ ਖੱਖੜੀ ਕੋਈ ਅੰਬ ਨਾ ਪੱਖ ਹੈ ਉਸਨੂੰ ਅੰਬ ਦਾ ਭੁਲੇਵਾ ਨਹੀਂ ਦੇਖ ਦੇਣਾ ਚਾਹੀਦਾ ਗਹਿਣੇ ਜਿਉਂ ਜਰ ਪੋਸਦੇ ਨਹੀਂ ਸੋਇਨ ਸੱਖ ਹੈ ਇਵੇਂ ਨਕਲੀ ਗਹਿਣਿਆਂ ਨੂੰ ਕੋਈ ਸੋਨੇ ਦਾ ਮੁਕਾਬਲਾ ਕਰਕੇ ਉਹਦਾ ਮੁਕਾਬਲਾ ਨਹੀਂ ਹੋ ਸਕਦਾ ਫਟਕ ਨਾ ਪੁੱਜਣ ਹੀਰੇ ਆ ਕੋਈ ਭਰੇ ਬਿਆਖ ਹੈ ਇਵੇਂ ਕੋਈ ਬਲੌਰ ਕੱਚ ਦੇ ਬਲੌਰ ਲੈ ਕੇ ਕੱਚ ਦੇ ਉਹ ਫਟਕ ਲੈ ਕੇ ਉਹਨੂੰ ਹੀਰੇ ਨਾਲ ਤੁਲਨਾ ਦੇਵੇ ਤਾਂ ਇਹ ਵੀ ਭੁਲੇਖਾ ਮਿਟਾ ਦੇਣਾ ਚਾਹੀਦਾ ਹੈ ਕਿ ਹੀਰਾ ਹੋਰ ਹੈ ਅਤੇ ਉਹ ਬਲੌਰ ਜਿਹੜੇ ਨੇ ਕੱਚ ਦੇ ਬਣੇ ਹੋਏ ਉਹ ਹੋਰ ਨੇ ਇਵੇਂ ਹੀ ਧੌਲੇ ਦਿਸਨ ਛਾਹ ਦੁੱਧ ਸਾਧੂ ਗੁਣ ਗਾਖ ਹੈ ਕਿ ਛਾ ਲੱਸੀ ਦੁੱਧ ਦੁੱਧ ਹੈ ਦੁੱਧ ਤੇ ਲੱਸੀ ਬਾਹਰੋਂ ਦੇਖਦਿਆਂ ਦੇਖਣ ਨੂੰ ਭਾਵੇਂ ਇੱਕੋ ਜਿਹਾ ਲੱਗਦੇ ਹੋਣਗੇ ਪਰ ਦੋਨਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਕਿਉਂਕਿ ਉਹਦਾ ਪਤਾ ਉਦੋਂ ਹੀ ਲੱਗਦਾ ਹੈ ਜਦੋਂ ਉਹਦਾ ਸਵਾਦ ਚੱਖਿਆ ਜਾਂਦਾ ਹੈ ਵੀ ਇਹ ਲੱਸੀ ਹੈ ਇਹ ਛਾ ਹੈ ਜਾਂ ਇਹ ਦੁੱਧ ਹੈ ਇਵੇਂ ਹੀ ਦੁਨੀਆਂ ਵਿੱਚ ਧਰਮੀ ਅਤੇ ਅਧਰਮੀ ਕਰਮੀ ਅਤੇ ਸੱਚਮੁੱਚ ਦਾ ਕਰਮੀ ਅਸਲ ਸਾਧ ਕੌਣ ਹੈ ਅਸਾਧ ਕੌਣ ਹੈ ਇਹ ਤਾਂ ਉਹਦੀ ਕਰਤੂਤ ਹੀ ਦੱਸੇਗੀ ਬਾਹਰੋਂ ਕੀਤੇ ਕਰਮ ਕਾਂਡ ਉਸਦੇ ਕਿਸੇ ਭੁਲੇਖੇ ਵਿੱਚ ਨਾ ਮਨੁੱਖ ਫਸ ਜਾਏ ਅਸਲ ਵਿੱਚ ਉਹਦੀ ਕਰਤੂਤ ਵੇਖੀ ਜਾਏ ਜੇ ਕਰਤੂਤ ਮਨੁੱਖਾਂ ਵਾਲੀ ਨਹੀਂ ਜੇ ਕਰਤੂਤ ਹੀ ਉਹਦੀ ਸਾਧ ਵਾਲੀ ਨਹੀਂ ਤਾਂ ਉਹ ਉਵੇਂ ਹੀ ਹੈ ਜਿਵੇਂ ਸੱਪ ਹੈ ਉਹਨੇ ਕੁੰਝ ਤਾਂ ਲਾ ਦਿੱਤੀ ਪਰ ਜ਼ਹਿਰ ਨਹੀਂ ਛੱਡੀ ਉਹ ਇੰਝ ਹੀ ਹੈ ਜਿਵੇਂ ਬਗਲੇ ਦੀ ਤਰ੍ਹਾਂ ਹੈ ਸਮਾਧੀ ਤਾਂ ਲਾਉਂਦਾ ਹੈ ਪਰ ਬਿਰਤੀ ਉਹਦੀ ਹੰਸ ਵਰਗੀ ਨਹੀਂ ਹੈ
हंस वर्गी समाधि है, हंस वर्गा रंग है, हंस वर्गा सफेद है, पर उदी अंदर जड़ी है ओही गड्डिया मच्छिया ते गंदगी खाण दी बिरती है। इसलिए इसका दोनों का सुमेल नहीं हो सकता, उदी करतूत तो ही पता चलता है ये असल विच सप कौन है ते सप ना कौन कौन है, बगला कौन है ते हंस कौन है, साध कौन है असाध कौन है, धर्मी कौन है अते अधर्मी कौन है। इसलिए भगत कबीर जी ने भी भगत नामदेव जी दे इसे वचन नूं बड़े सुंदर ढंग नाल बयान कर दिता सी कि आख्या सी कि हे दुनिया दे लोको जिहड़ियां दे अंदर तां कपट है, जिन्हां दे अंदर तां धोखा फरेब है, वह बाहरों बड़ियां ज्ञान ध्यान दीआं गल्लां करदे होण, वह अंदरों तां झूठे होण, पर वह बाहरों पानी रिड़क रिड़क के आखदे होण असीं पानी विचों वी रतन कढ सकदे हां। वह अपने बाहरों शरीर नूं भावें जिन्ना मर्जी इशनान करवा के सुचमता धारण करदे होण पर उन्होंने अंदर मैल भरी हुई होंगी है, जिमें कोई लौकी है, जिमें एक वो तूंबी है जिसन भावें अठाठ तीर्थों से इशनान करा के लियाओ पर जो उन्होंने अंदरों कट के फिर वेखांगे वो अंदर फिर भी कौड़ापन ही रहता है, वह कभी अपनी कुड़त्तन नहीं छड़ती। भगत कबीर जी आखते हैं हिरदय कपट मुख ज्ञानी, झूठे कहां बिलोवस पानी, काया मांजस कौन गुना, जाओ घट पीतर है मलना, लौकी अठसठ तीर्थ नाई कौरापन तऊ ना जाई। ते असल विच विचार की करना सी, कह कबीर विचारी पव सागर तार मुरारी। अरदास करिए हे वाहिगुरु मैनू ऐसी विचार बख्श। कबीर जी आखते हैं कि मैं उस परमात्मा दी नाम दी विचार करदा हाँ ताकि मैं इस पव सागर चो सुरखरू पार हो जावां। असल विच अंदरों ते बाहरों एक होके ही उस रब दी प्रेमा भगती विच जुड़ सकां, ऐसी अरदास करिए। जे ऐसा ना होया तो साढ़े अंदर जहर है मुखो, भावें असी बड़िया सोहनिया सोहनिया गल्लां करके दूजिया नूं बुद्धू बना सकते हाँ। अंतर बिख मुख अमृत सुनावै, जमपुर बांधा चोटा खावै, अनेक पर्दे मैं कमावै विकार। अनेक पर्दियां विच कोई मनुख कहे मैं विकार करदा किहड़ा कोई देखदा है, पर खिन मैं प्रगट होए संसार, जदों संसार विच उहदा पाज उगड़दा उदों उहदा पाज नंगा हो जांदा है। इसे ऐसा मनुख धर्मी ना होके फिर अधर्मी ही गिणिया जाता है। करे दो करम दिखावै होर, राम की दरगाह बांधा चोर, रब की दरगाह विच ऐसा मनुख चोर ही किया जाता है। भगत नामदेव जी अगले बंद विच बड़े सुंदर बयान करते हैं, सिंह च भोजन जो नर जानै, ऐसे ही ठग दियो बखानै। जिवें सिंह च भोजन, सिंह नामदेव मराठी बोली दे अंदर च शब्द लगाया जाता है कारकी अर्थां लई, सिंह च भाव सिंह दा शेर दा, जिस दा भोजन जिस दा खाना पीना जिस दी किरतकार शेर वर्गी भाव दूजे नूं मार के खानी होवे, दूजे दा हक मार के खाना होवे। इत्थे सिंह च भोजन तो भाव दूजे दा हक मार के खाण वाला, जिस दी किरतकार तां लोकां दा खून नचोड़ के खाण वाली होवे। जिवें सज्जन बाहरों तां धर्मी सी पर लोकां नूं ठगदा सी, उहदी कार उस शेर दे भोजन दी तरह ही है, जिसनूं गुरु नानक पातशाह जी ने आख्या सी, सज्जना नाम तेरा सज्जन है पर अंदरों तू सज्जन नहीं है। असल विच सज्जन तां उह है सज्जन सही नाल मैं चलदिआं नाल चलन, जिथे लेखा मंगी है तिथे खड़े दिसन, पर जिस दी किरतकार सिंह च सिंह दा शेर दा भोजन, जिस दा भोजन शेर वाला होवे भाव दूजिआं दा हक मार के खाण वाला होवे। जो नर जो मनुख इहो गल जाणदा कि मैं किवें दूजिआं नूं ठग के दूजिआं दी जेबां कतर के दूजिया कोलों धोखे दे के दूजिया नाल कोई ऐसिया चालां खेड के दूजिया कोलों धन कमा लवां, ऐसे मनुख नूं फिर धर्मी नहीं किया जा सकता, भावें वह बाहरों जिन्ना मर्जी धर्म का लिबास क्यों ना पहनया होवे। भगत नामदेव जी आखदे ने ऐसे ही ठग दियो बखाने, ऐसे ही मनुख नूं ही मनुख दुनिया के लोग ठग दियो आखदे ने कि मनुख बाहरों बाहरों धर्मी है बाहरों बाहरों सज्जन है पर अंदर असल विच इह ठग दियो है, इह ठगां दा गुरु है भाव वड्डा ठग है। तो असल विच मनुख वह है जो असल विच नाम का व्यापारी है, नाम का व्यापारी नाम का विच व्यापार करता है, पर जिहड़े ठगदे वह हैं जिहड़े लोगों ठगण वास्ते धर्म कर्म करते हैं वह गुरमुख ना होके मनमुखा की श्रेणी विच ही आ जाते हैं, क्योंकि मनमुख व्यापार है सार ना जाननी, मनमुख नहीं जानते कि असल विच नाम का व्यापारी किवें बनना है। बिख विहाजें बिख संग रहें, वह तो सिर्फ मनमुख इंसान जहर ही इकट्ठा करते हैं,
ਬੈਰ ਜ਼ਹਿਰ ਦਾ ਹੀ ਵਪਾਰ ਕਰਦੇ ਹਨ। ਬਿਖ ਸਿਉਂ ਧਰੇ ਪਿਆਰ, ਕਿਉਂਕਿ ਉਹਨਾਂ ਦਾ ਪਿਆਰ ਜ਼ਹਿਰ ਨਾਲ ਹੀ ਹੁੰਦਾ ਹੈ। ਉਹ ਬਾਹਰੋਂ ਤਾਂ ਗਿਆਨਵਾਨ ਅਖਾਉਂਦੇ ਹਨ, ਪਰ ਅੰਦਰੋਂ ਮਨ ਕਰਕੇ ਮੂਰਖ ਹੀ ਬਣੇ ਰਹਿੰਦੇ ਹਨ। ਬਾਹਰੋਂ ਪੰਡਿਤ ਕਹਾਉਂਦੇ, ਮਨੋਂ ਮੂਰਖ ਗਵਾਰ, ਮਨ ਕਰਕੇ ਉਹ ਮੂਰਖ ਅਤੇ ਗਵਾਰ ਹੀ ਕਹਾਉਂਦੇ ਹਨ। ਹਰ ਸਿਉਂ ਚਿੱਤ ਨਾ ਲਾਏ ਨਹੀਂ, ਕਿਉਂਕਿ ਉਹਨਾਂ ਦਾ ਚਿੱਤ ਤਾਂ ਵਾਹਿਗੁਰੂ ਵਿੱਚ ਜੁੜਿਆ ਨਹੀਂ ਹੁੰਦਾ, ਵਾਹਿਗੁਰੂ ਨਾਲ ਪ੍ਰੇਮ ਤਾਂ ਬਣਿਆ ਨਹੀਂ ਹੁੰਦਾ। ਉਹ ਬਾਹਰੋਂ ਬਾਹਰੋਂ ਹੀ ਧਰਮ ਦਾ ਲਿਬਾਸ ਪਹਿਨ ਕੇ ਆਪਣੇ ਆਪ ਨੂੰ ਧਰਮੀ ਹੋਣ ਦਾ ਦਾਅਵਾ ਪੇਸ਼ ਕਰੀ ਜਾਂਦੇ ਹਨ। ਤੇ ਸਤਿਗੁਰੂ ਜੀ ਆਖਦੇ ਹਨ, ਵਾਦੀ ਧਰਮ ਪਿਆਰ, ਉਹਦਾ ਜਿਹੜਾ ਪਿਆਰ ਹੈ ਸਿਰਫ ਵਾਦ ਵਿਵਾਦ ਵਿੱਚ ਪਿਆ ਹੁੰਦਾ ਹੈ। ਉਹ ਧਰਮ ਦੀਆਂ ਗੱਲਾਂ ਕਰਕੇ ਵਾਦ ਵਿਵਾਦ ਤਾਂ ਸੋਹਣਾ ਰਚਾ ਲੈਂਦੇ ਹਨ, ਦੂਜਿਆਂ ਨਾਲ ਚਰਚਾ ਵਿਚਾਰ ਚਰਚਾ ਵੀ ਵਧੀਆ ਕਰ ਲੈਂਦੇ ਹਨ, ਪਰ ਅਸਲ ਵਿੱਚ ਜੇ ਮਨ ਕਰਕੇ ਸ਼ੁੱਧ ਨਹੀਂ ਹਨ ਤਾਂ ਕਾਹੇ ਕੋ ਕੀ ਜੈ ਧਿਆਨ ਜਪੰਨਾ, ਜਪ ਤੇ ਸ਼ੁੱਧ ਨਹੀਂ ਮਨ ਆਪਣਾ। ਇਹ ਉਸੇ ਸ਼ੇਰ ਦੇ ਭੋਜਨ ਦੀ ਕਾਰ ਵਰਗੇ ਹੀ ਹਨ, ਜਿਹੜੇ ਦੂਜਿਆਂ ਕੋਲੋਂ ਠੱਗਣਾ ਤਾਂ ਜਾਣਦੇ ਹਨ ਪਰ ਆਪਣੇ ਪੱਲਿਓਂ ਦੇਣਾ ਕੁਝ ਨਹੀਂ ਜਾਣਦੇ। ਤੇ ਐਸੇ ਮਨੁੱਖਾਂ ਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਤੁਹਾਡਾ ਇਹ ਬਾਹਰੋਂ ਬਾਹਰੋਂ ਨਹਾਉਣਾ ਧੋਣਾ, ਬਾਹਰੋਂ ਬਾਹਰੋਂ ਤੀਰਥਾਂ ਤੇ ਜਾਣਾ, ਬਾਹਰੋਂ ਬਾਹਰੋਂ ਲਕੀਰਾਂ ਪਾ ਕੇ ਪਖੰਡੀ ਬਣ ਕੇ ਬੈਠ ਜਾਣਾ ਕਿ ਲੋਕ ਮੈਂ ਬੜੀ ਸੁੱਚਮ ਧਾਰਨ ਕੀਤੀ ਹੋਈ ਹੈ। ਸਤਿਗੁਰੂ ਪਾਤਸ਼ਾਹ ਜੀ ਦੇ ਵਚਨ ਸਨ, ਕਾਰੀ ਕੱਢੀ ਕਿਆ ਥੀ ਹੈ ਜਾਂ ਚਾਰੇ ਬੈਠੀਆਂ ਨਾਲ, ਅੰਦਰ ਅਗਰ ਕਬੁੱਧ ਹੈ, ਅੰਦਰ ਬੁੱਧੀ ਨਹੀਂ ਹੈ, ਅੰਦਰ ਸਮਝ ਨਹੀਂ ਹੈ, ਕਬੁੱਧ ਡੂਮਣੀ, ਅੰਦਰ ਦਇਆ ਨਹੀਂ ਹੈ, ਅੰਦਰ ਤਰਸ ਨਹੀਂ ਹੈ, ਕਿਸੇ ਦਾ ਭਲਾ ਕਰਨ ਦੀ ਬਿਰਤੀ ਨਹੀਂ ਹੈ। ਉਹ ਦਇਆ ਕਸਾਇਣ, ਮੰਨ ਲਓ ਉਹ ਫਿਰ ਕਸਾਇਣ ਆਈ ਹੈ। ਉਹ ਕਿਸੇ ਦੀ ਉਪਮਾ ਤਾਂ ਕੀ, ਉਹ ਪਰਾਈ ਨਿੰਦਿਆ ਕਰਕੇ ਖੁਸ਼ ਹੁੰਦਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਨੇ ਇਹ ਪਰਾਈ ਨਿੰਦਿਆ ਇੰਜ ਹੈ ਜਿਵੇਂ ਚੂੜੇ ਦਾ ਕੰਮ ਹੁੰਦਾ ਹੈ। ਇਹ ਪਰਾਈ ਨਿੰਦਿਆ ਹੀ ਅਸਲ ਵਿੱਚ ਗੰਦਗੀ ਹੈ ਜਿਹੜੀ ਮਨੁੱਖ ਢੋਂਦਾ ਹੈ। ਮੁੱਠੀ ਕ੍ਰੋਧ ਚੰਡਾਲ, ਜੇ ਮਨ ਵਿੱਚ ਗੁੱਸਾ ਹੈ, ਮਨ ਵਿੱਚ ਕ੍ਰੋਧ ਹੈ, ਤਾਂ ਇਹ ਸਮਝ ਲੈਣਾ ਇਹ ਉਸ ਚੰਡਾਲ ਵਰਗੀ ਬਿਰਤੀ ਦਾ ਮਾਲਕ ਹੀ ਹੈ। ਇਹ ਸਾਰੀਆਂ ਬਿਮਾਰੀਆਂ ਸਾਡੇ ਮਨ ਦੀਆਂ ਬਿਮਾਰੀਆਂ ਨੇ, ਭਾਵੇਂ ਕਬੁੱਧ ਹੋਵੇ, ਭਾਵੇਂ ਕੁਦਾਇਆ ਹੋਵੇ, ਭਾਵੇਂ ਪਰਨਿੰਦਾ ਹੋਵੇ, ਭਾਵੇਂ ਕ੍ਰੋਧ ਹੋਵੇ। ਇਹ ਕਾਮ ਕ੍ਰੋਧ ਲੋਹ ਮੋਹ ਹੰਕਾਰ ਜਿੰਨਾ ਚਿਰ ਸਾਡੇ ਅੰਦਰ ਬੈਠੇ ਨੇ, ਤਾਂ ਬਾਹਰੋਂ ਬਾਹਰੋਂ ਸਰੀਰ ਨੂੰ ਬਾਹਰ ਧੋਤੀ ਤੂਮੜੀ, ਅੰਦਰ ਵਿਸਨ ਕੋਰ, ਬਾਹਰੋਂ ਅੰਤਰ ਵਿੱਚ ਮੈਲ ਹੈ, ਬਾਹਰੋਂ ਤੀਰਥਾਂ ਤੇ ਜਾਂਦਾ ਫਿਰੇ, ਤੀਰਥ ਨਹਾਤੇ ਉਤਰਸ ਨਾਹੀਂ। ਤੀਰਥਾਂ ਤੇ ਜਾਣ ਨਾਲ ਕੋਈ ਮਨ ਦੀ ਮੈਲ ਨਹੀਂ ਉਤਰਦੀ। ਤੇ ਸਤਿਗੁਰੂ ਜੀ ਕਹਿੰਦੇ ਨੇ ਕਾਰੀ ਕੱਢੀ ਕਿਆ ਥੀਆ ਜਾਂ ਚਾਰੇ ਬੈਠੀਆਂ ਨਾਲ, ਜੇ ਅੰਦਰ ਇਹ ਵਿਕਾਰਾਂ ਦੀ ਮੈਲ ਪਈ ਹੈ, ਐਸੇ ਪਖੰਡੀਆਂ ਦਾ ਪਰਦਾ ਹੀ ਗੁਰੂ ਨਾਨਕ ਦੇਵ ਜੀ ਆਸਾ ਕੀ ਵਾਰ ਵਿੱਚ ਬੜੇ ਸੁੰਦਰ ਢੰਗ ਨਾਲ ਉਘਾੜਦੇ ਹਨ। ਇਹ ਕਹਿ ਕੇ ਅਸੀਂ ਆਖਰੀ ਬੰਦੀ ਵਿਚਾਰ ਕਰਦੇ ਹਾਂ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਸਾ ਕੀ ਵਾਰ ਵਿੱਚ ਐਸੇ ਹੀ ਪਾਜ ਕਰਨ ਵਾਲਿਆਂ ਦਾ, ਭੇਖੀਆਂ ਦਾ, ਪਖੰਡੀਆਂ ਦਾ ਪਾਜ ਬੜੇ ਸੁੰਦਰ ਢੰਗ ਨਾਲ ਉਘਾੜਿਆ ਸੀ, ਜਦੋਂ ਆਖਿਆ ਸੀ ਮਾਨਸ ਖਾਣੇ ਕਰੇ ਨਿਵਾਜ, ਜਿਹੜੇ ਮਨੁੱਖਾਂ ਦਾ ਖੂਨ ਪੀਂਦੇ ਹਨ ਉਹ ਨਿਵਾਜਾਂ ਪੜ੍ਹਦੇ ਹਨ। ਛੁਰੀ ਵਗਾਇਨ, ਤਿੰਨ ਗਲ ਤਾਗ, ਜਿਹਨਾਂ ਦੇ ਗਲ ਵਿੱਚ ਜਨੇਊ ਪਹਿਨੇ ਨੇ ਉਹ ਦੂਜਿਆਂ ਤੋਂ ਟੈਕਸ ਗੁਰਾਉਂਦੇ ਨੇ, ਅਤੇ ਗਲਤ ਟੈਕਸ ਗੁਰਾ ਕੇ ਜਿਹਨਾਂ ਪਾਏ ਹੋਏ ਨੇ ਤਗ ਧਰਮੀ ਬਣਦੇ ਨੇ, ਪਰ ਦੂਜਿਆਂ ਦਾ ਹੱਕ ਮਾਰ ਰਹੇ ਨੇ। ਛੁਰੀ ਵਗਾਇਨ, ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੇ ਨਾਗ, ਐਸੇ ਠੱਗਾਂ ਦੇ ਘਰ, ਛੁਰੀ ਵਗਾਇਨ ਕਾਲਿਆਂ ਦੇ ਘਰ ਵੀ ਬ੍ਰਾਹਮਣ ਜਿਹੜੇ ਨੇ ਉਹ ਜਾ ਕੇ ਪੂਜਾ ਪਾਠ ਕਰਦੇ ਨੇ, ਉਹਨਾਂ ਨੂੰ ਵੀ ਉਹੀ ਉਹਨਾਂ ਦੀ ਕਮਾਈ ਦਾ ਸਵਾਦ ਆਉਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਐਸੇ ਮਨੁੱਖਾਂ ਦੀ ਕੂੜੀ ਰਾਸ, ਕੂੜਾ ਵਪਾਰ, ਕੂੜ ਬੋਲ, ਕਰੇ ਆਹਾਰ, ਮੱਥੇ ਟਿੱਕਾ, ਤੇਲ ਧੋਤੀ, ਕਖਾਈ, ਹੱਥ ਛੁਰੀ, ਜਗਤ ਕਸਾਈ, ਨੀਲ ਵਸਤਰ, ਪੈਰ ਹੋਵੇ ਪ੍ਰਵਾਨ, ਮਲੇਸ਼ ਧਾਨ, ਲੇ ਪੂਜੇ ਪ੍ਰਾਣ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ, ਦੇਖੇ ਚੌਕਾ ਕੱਢੀ ਕਾਰ, ਉੱਪਰ ਆਏ ਬੈਠੇ ਕੁੜਿਆਰ, ਮੱਤ ਪਿੱਟ ਹੈ ਵੇ ਮੱਤ ਪਿੱਟ ਹੈ, ਇਹ ਅੰਨ ਆ ਸਾਡਾ ਫਿੱਟ ਹੈ, ਤਨ ਫਿੱਟ ਹੈ, ਫੇੜ ਕਰੇਨ, ਮਨ ਜੂਠੇ, ਚੁੱਲੀ ਭਰੇਨ। ਤੇ ਸਤਿਗੁਰੂ ਜੀ ਨਿਰਣਾਇਕ ਫੈਸਲਾ ਦੇ ਦਿੰਦੇ ਨੇ, ਹੇ ਨਾਨਕ ਆਖ ਕਹੋ ਨਾਨਕ ਸੱਚ ਤੇ ਆਈ ਹੈ। ਅਸਲ ਵਿੱਚ ਸੱਚ ਨੂੰ ਆਪਣੇ ਮਨ ਵਿੱਚ ਵਸਾਉਣਾ ਲੋੜ ਹੈ, ਸੱਚ ਨੂੰ ਧਿਆਨ ਵਿੱਚ ਲਿਆਉਣ ਦੀ ਲੋੜ ਹੈ। ਬਾਹਰੋਂ ਬਾਹਰੋਂ ਸਮਾਧੀਆਂ ਲਗਾ ਕੇ ਧਿਆਨ ਜਪਾਨੇ ਕਰਨ ਦੀ ਲੋੜ ਦੀ ਬਜਾਏ, ਜੇ ਅੰਦਰ ਮਨ ਵਿੱਚ ਸੱਚ ਬੈਠ ਜਾਏ, ਜਿਹਨਾਂ ਦੇ ਅੰਦਰ ਸੱਚ ਹੈ ਉਹ ਬਾਹਰੋਂ ਵੀ ਸੱਚਿਆਰ ਮਨੁੱਖ ਹੀ ਬਣਦੇ ਹਨ। ਕਹੋ ਨਾਨਕ ਸੱਚ ਤੇ ਆਈ ਹੈ, ਸੁੱਚ ਹੋਵੇ ਤਾਂ ਬਾਹਰਲੀ ਸੁੱਚਮ ਤਾਂ ਹੁੰਦੀ ਹੈ, ਸੱਚ ਪਾਈ ਹੈ ਜੇ ਸੱਚ ਅੰਦਰ ਆ ਜਾਏ। ਇੱਥੇ ਪਾਠ ਕਰਨ ਲੱਗਿਆਂ ਕਈ ਵਾਰ ਅਸੀਂ ਇੰਝ ਕਰਦੇ ਹਾਂ, ਸੁੱਚ ਹੋਵੇ ਤਾਂ ਸੱਚ ਪਾਈ ਹੈ, ਵੀ ਸੁੱਚਮ ਰੱਖੀਏ ਤਾਂ ਸੱਚ ਹੁੰਦਾ, ਪਰ ਅਸਲ ਵਿੱਚ ਵਿਸ਼ਰਾਮ ਹੈ ਤਾਂ ਤੇ ਸੁੱਚ ਹੋਵੇ ਤਾਂ
सुचम ता हुंदी है जे मन विच सच आ जाए। जे मन ही सच विच दा धारनी नहीं, मन विच तां झूठ है, मन विच तां निंदिया है, मन विच तां कूड है, मन विच तां होर पखंड ने, मन विच तां दूजियां दे हक मारन दी बिरती चल रही है। बारों बारों मनुख धर्मी बनिया रवे, बारों बारों मनुख अपने आप नूं बहुत सच्चार मनुख प्रगट करे, तां एक दिन ऐसा आउंदा है कि उहदा पाज उगड जांदा है। भगत नामदेव जी कहिंदे हन ऐसे मनुखां दा इह ध्यान लाउणा, ऐसे मनुखां दा जाप जपाउणा, ऐसे मनुखां दा कर्मकांडी बनना, इस दा कोई लाभ नहीं हुंदा जब तक मन नूं साफ नहीं कीता जांदा। काहे को कीजै ध्यान जपन ना, जब ते शुद्ध नहीं मन अपना। भगत नामदेव जी अज दे इस शब्द दे आखरी बंद विच इस गल दा निचोड़ कढ़दिआं बयान करदे हन, नामे के स्वामी लाहे ले चगरा, राम रसायन पियो रे दगरा। नामे के स्वामी, नामदेव दे स्वामी ने की कीता, लाहे ले चगरा, झगड़ा ही मुका दिता। नामदेव जी कहिंदे ने कि मेरे मालिक ने, वाहिगुरु ने मैनू ऐसा राह दस दिता कि इस बाहरों किते कर्म कांडा की बजाय जे मनुख अपने मन की साधना साध लए, मन विच अपने आप नू सच्चार बना लवे, नामे के स्वामी लाहे ले झगड़ा, इन्हां सारे कर्म कांडा का झगड़ा ही नबेड़ दिता है, मुका दिता है। जो मनुख राम रसायन पियो ले दगरा, हे कठोर चित, दगरा हुंदा है कठोर, हे कठोर चित मनुख रे, हे कठोर चित मनुख, नामदेव दे स्वामी ने ये झगड़ा ही मुका दिता है कि हे नामदेव तू कर की, राम रसायन पियो, परमात्मा दे नाम दा रस पी। जिसने परमात्मा दे नाम दा रस पी लिया, उन्हें दुनिया दे रस त्याग दिते, ये रस छाड़े वो रस नहीं आवा, ये रस पिया वो रस नहीं पावा। फिर दुनिया दे रस कस जिन्हां दे विच फस के मनुख बारों बारों ही धर्मी बनता है, पर जदों मनुख सच दा रस, राम दा रस पी लैंदा है, राम रस पी आ रहे जै रस बिसर गए सब, और फिर सारे रस मुक जाते हैं। सतगुरु बख्शिश करन अज दे इस पावन शब्द विच भगत नामदेव जी जो सानू गुरमत की सिक्ख्या सिखा रहे हैं कि मनुख अगर समाधि लाना चाहता है, मनुख अगर कोई ध्यान करना चाहता है, मनुख कोई परमात्मा के नाम का जाप करना चाहता है, तो उसका प्रयोजन है कि मन साफ हो जाए। जे मन साफ नहीं होया, बाहरों जिन्ना वर्जी मुखों हर हर सब को कह विरल हिरदय वसाया, मुखों मूँह नाल राम राम करता जाए, बगल में छुरी रखी बैठीए, तो सतगुरु कहते हैं ऐसी भगती गुरमत विच परवाने कीते गए। भगत नामदेव जी के इन्होंने बचना अपने जीवन में ढालन का यतन करिए। सतगुरु बख्शिश कर असी गुरबाणी पढ़ीए, गुरबाणी सुनीए, गुरबाणी विचारीए, गुरबाणी समझिए, तो गुरबाणी अनुसार फिर जीवन भी जीवीए, ताकि साडा भी ये बाणी पढ़िया बाणी सुनिया प्रवान हो जाए। जिस बारे गुरु रामदास जी कहते हैं, सेवक सिख पूजन सब आवें, सब गावें हर हर उत्तम बाणी, गावया सुनिया तिनका हर थाए पावै, जिन सतगुरु की आग्या सत सत करमानी, सतगुरु की आग्या मन लेना, हुक्म रजाई चलना, यही जीवन का असल मार्ग है। जिहड़ा सतगुरु जी दे इन्हां बचना का उपदेश भगत नामदेव जी ने अज दे शब्द विच साडी झोली विच पाया है। आओ विचारां करदिआं बेअंत फुल्लां हो जांदियां ने, कोई वध घट शब्द गुरमत आशे दे उल्ट कह गया होवां ते आप संगत हिमा कर देना। बुलाओ फतेह, वाहिगुरु जी का खालसा, वाहिगुरु जी की फतेह।